बिस्मिल्लाहिर्रहमानिर्रहीम, शुरू अल्लाह के नाम से जो बड़ा मेहरबान निहायत रहम वाला है। अस्सलाम वालेकुम। अस्सलाम वालेकुम। मैं ते जिंदगी मॉर्निंग विद बाबर अली अपने तमाम नाजरीन को खुश आमदीद कहने हैं। खुश आमदीद जी अनु, गुड मॉर्निंग। अनु, कोई एहसास है साफत दा या कोई लगाव है? बिल्कुल। या अखबार पढ़ते हो सुबह सुबह? कभी कभी। अच्छा अच्छा, रोज सुबह तो उठ के थे या नहीं? मैं अच्छा नहीं थे सुबह, फिर भी उस तो भी सुबह जेड़े वो बेचारे अखबार फेंक के जांदे ने। कोशिश करनी चाहिए मुल्की हालात पता होना चाहिए। असि कुछ ऐसे आर्टिकल पढ़िए जिससे सानू साडे शौर च इजाफा होए जिंदगी जी। ठीक है, मैं जी। अपने नाजरीन नाल भी गल शेयर करांगा जी। कुछ आर्टिकल ऐसे होंदे ने जिहड़े साडे अंदर एहसास जिहड़ी बेदारी वो पैदा करदे ने, जिहड़ी साडे अंदर एहसास मुगे होंदे ने। असी बहुत सी सोचां बहुत सी गल्लां भुल गए हां, वो आर्टिकल पढ़ के सानू एहसास होंदा है कि असी अपने मुल्क नाल अपने अपनी कह लो अपनी सकाफत तो किन्नी दूर होंदे जा रहे हैं और मुहब्बत वतनी साडे च किन्नी रह गई। सिर्फ इन्नी कि असी सिर्फ कहने असी पाकिस्तानी हैं, नहीं, गल मेरे ख्याल से इतने नहीं मुकदी, गल नाजीन बड़े अगे तक जाती है। सानू जिस मुल्क च रह रहे हैं, जिस मुल्क ने मैनू बाबर अली बनाया, यानी अल्लाह दे फजलो करम नाल इस मुल्क तो मैनू नाम मिलिया, मैं इहदी खैर ख्वाही सोचा, इहदे लई बेहतरी सोचा। यही हर एक नू सोचना चाहिए। वो जरूरी नहीं कोई हुण कोई दुध वाला है या कोई अपना मोची है या कोई डॉक्टर है या कोई ब्यूरोक्रेट है या कोई आला सतह ते वड्डा अफसर है या कोई जिहड़े जिहड़े अल्लाह ताला ने उन्हें ड्यूटियां लाइया ने, हर जगह रह के उदारा असी यह सोचिए कि असी पाकिस्तानी हाँ, असी यह सोचिए असी उस तो पहले मुसलमान हाँ, साडे मुल्क नाल साडा प्यार है और साडे उत्ते भी इस पाकिस्तानी होने के नाते बहुत सारे फर्ज है ने कि असी जिहड़ी करप्शन बहुत सारिया चीज़ा महंगाई हो रही असी भी अगर मतलब रोक नहीं सकते तो कोशिश तो करिए कि असी कुछ बेहतरी लाने वास्ते। हाँ मतलब कोई स्टैप लीए, स्टैप यही ले लीए कि असी जिहड़े जिहड़े सानू अल्लाह ताला ने जिहड़े जिवें अल्लाह ताला ने सानू यह मौका दिता है, रब नहीं दिता कि मैं ते तुसी इत्थे बैठे हाँ, असी अपने आवाम नाल अपनी कौम नाल सुबह सुबह मुखातब होने हाँ, ये बहुत बड़ी अल्लाह की देन है। असी इहदे च कोई एक अच्छी और पॉजिटिव गल भी कर सकते हैं, लाइक जिसी तुसी इस तरह कोणे बोलिया कि करप्शन, करप्शन एक ऐसी लानत है जिन्हों इस्लाम ने भी कहा है कि इस तो बचो और कोशिश है करनी चाहिए कि इस लानत तो जिन्ना दूर हो सके, इस चीज़ तो जिन्ना दूर हो सके अपने मुल्क और कौम नू करिए, किसी जिस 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 तरीके नाल भी हो रही है अल्लाह ताला उहदे ते काबू पावे और साढ़े हाल ते भी रहम करे कि असी किस तरफ जा रहे हैं। लो जी अज जिहड़े साडे मेहमान ने जी जी, वह भी माशाला अपनी एक मिसाल रखते हैं, एक निजी चैनल पर बड़ा अच्छा प्रोग्राम कर रहे हैं। वो लास्ट टाइम मतलब आज ते गल्ला ही होना नहीं है, उन्हां नाल मैं प्रोग्राम उन्हां दा देखिया और यकीन करो उन्हां दे बहुत ज़्यादा नहीं देखे मैं, लेकिन जिन्हें भी देखे ने बड़े बोल्ड ने और बड़ा कह लो कि उन्हां दा इल्म है इस सियासत के हवाले नाल, 30-34 साल तो लिख रहे ने और बड़ा अच्छा लिखते हैं और प्रोग्राम भी देखे वह भी बड़ा अच्छा करते हैं। उन्होंने साड़ी गुफ्तगू रहेगी, बड़ा वड्डा नाम ने, असी ब्रेक ते जा रहे हैं ते उस शख्सियत नाल ब्रेक तो बाद तुहानूं और जाना इस वास्ते नहीं क्योंकि मैनू और तुहानूं सारयां नूं बहुत सारी नॉलेज होण वाली है सियासत दे बारे च। बिल्कुल, ते ब्रेक लैने आ, ब्रेक तो बाद मिलवाने आ कौन ने। प्लीज टेक अ ब्रेक। वेलकम बैक नाजरीन, साढ़े नाल बहुत ही मोतबर और बड़ी नामी ग्रामी शख्सियत बैठे ने चौधरी गुलाम हुसैन साहब, मैं वेलकम कहना। अस्सलाम वालेकुम जी। अस्सलाम वालेकुम जी। हां जनाब, कैसे मिजाज है? शुक्र अल्हम्दुलिल्लाह। आज चेंज चेंज तुसी लग रहे हो, किस तरह? वैसे तो पॉलिटिशियन सामने बैठे ने, सियासी गुफ्तगू चल रही है, सियासी गुफ्तगू और की गरमा गरम गुफ्तगू चल रही है। तुसी भी बंदियां नूं चार दे फिरदे हो? नहीं, असी तो मलूकड़े जे दो कह लो, असी होस्ट बैठे हां तुहाडे सामने। ना नहीं, तो अच्छा शो कर रहे हो। नहीं, थैंक यू वेरी मच। चोई साहब की मैं देखे तुहाडे कुछ प्रोग्राम। अच्छा जी, एडर टाइम है, ज्यादा अच्छे लग रहे नहीं है, मैं ज्यादा अच्छी लगनी है। बड़ा फिर प्रोग्राम बड़े औखे सवाल भी कर जाते हो और लिखण च भी माशाल्लाह कोई अपना एक अंदाज है और अपने तरीके लिखते हो, बस
ਟੈਨਸ਼ਨ ਨਹੀਂ ਹੋ ਜਾਂਦੀ ਕੋਈ ਸਰ? ਟੈਨਸ਼ਨ ਤਾਂ ਫਿਰ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਰਹਿੰਦਾ ਨਾ। ਅੱਛਾ, ਤੇ ਉਹਨੂੰ ਕਿਵੇਂ? ਲੇਕਿਨ ਬੜਾ ਬੋਲਡ ਕਿਸਮ ਦਾ ਵੀ ਕਈ ਦਫਾ ਸਵਾਲ ਪੁੱਛ ਲਈ ਲਿਤੇ ਜਾਂਦੇ ਨੇ। ਤੁਹਾਡੀ ਲਿਖਾਈ 'ਚ ਵੀ ਕਾਫੀ ਬੋਲਡਨੈਸ ਹੈ ਤੇ ਤੁਸੀਂ ਨਹੀਂ ਸਮਝਦੇ ਬਾਜ਼ ਔਕਾਤ ਹੁੰਦੇ ਨੇ ਫਿਰ ਐਸੇ ਕੰਮ ਵੀ? ਇੰਜੀ ਹੈ ਨਾ ਕਾਫੀ, ਕਦੀ ਸਦਰਾਂ ਨੂੰ ਹੁਕਮਨਾਮੇ ਜਾਰੀ ਕਰਦੇ ਰਹੋ, ਕਦੀ ਵਜ਼ੀਰ ਆਜ਼ਮ ਜਿਹੜੇ ਨੂੰ ਤੁਹਾਨੂੰ ਚੁੱਕ ਕੇ ਅੰਦਰ ਸੁੱਟ ਦੇਣ, ਗੁੰਡੇ ਭੇਜ ਕੇ ਪਟਾਈ ਕਰ ਦੇਣ, ਮੁਕੱਦਮੇ ਕਰਾ ਦੇਣ। ਇਟ ਇਜ਼ ਅ ਪਾਰਟ ਆਫ ਲਾਈਫ। ਅੱਛਾ, ਐਸਾ ਹੁੰਦਾ ਹੈ? ਇਹ ਸੱਤ ਤੱਕ ਹੋਇਆ ਹੈ ਕਿ ਤੇ ਚੋਇਸ ਸਾਹਿਬ ਉਹਦੇ ਬਾਅਦ ਦਿਲ ਨਹੀਂ ਕਰਦਾ ਕਿ ਹੁਣ ਨਹੀਂ ਖੁਦਾ ਫਿਰ ਛੱਡ ਦੇ? ਨਾ ਨਾ ਨਾ, ਇਸ ਤਰ੍ਹਾਂ ਨਹੀਂ, ਹੌਸਲਾ ਵੱਧਦਾ। ਹੋਰ ਇੱਕ ਤਾਂ ਇਹ ਹੁੰਦਾ ਨਾ ਕਿ ਆਪਣਾ ਦਿਲ ਨਹੀਂ ਕਰਿਆ ਲੇਕਿਨ ਕਰਨ ਲਈ ਮਾਸ਼ਾਅੱਲਾ ਸਾਡੀ ਜਿਹੜੀ ਪਾਰਟੀ ਹੈ ਕਈ ਦਫਾ ਮਿੰਤਾਂ ਤੱਲੇ ਕਰਦੇ ਨੇ ਵੀ ਜਾਨ ਛੱਡੋ, ਇਹ ਆਪਣੇ ਲਈ ਪ੍ਰੋਬਲਮ ਪੈਦਾ ਕੀਤੇ ਨੇ ਸਾਡੇ ਲਈ, ਫੈਮਿਲੀ ਵਾਸਤੇ ਵੀ ਹੁੰਦੇ ਨੇ ਪ੍ਰੋਬਲਮਸ ਤੇ ਫਿਰ ਤੇ ਤਾਂ ਮੁਸਤਕਿਲ ਕੋਈ ਹੱਲ ਨਹੀਂ ਹੈ ਇਸ ਮੁਲਕ 'ਚ। ਹੁਣ ਤਾਂ ਬਿਹਤਰ ਹੁਣ ਜਿਹੜਾ ਮੀਡੀਆ ਦੀ ਜਿੰਨੀ ਆਜ਼ਾਦੀ ਅੱਜ ਜਾਂ ਜਿਸ ਤਰ੍ਹਾਂ ਇੰਡੀਪੈਂਡੈਂਟ ਜੁਡੀਸ਼ਰੀ ਹੈ, ਔਰ ਹੁਣ ਤੁਸੀਂ ਨੋਟ ਨਹੀਂ ਕੀਤਾ ਉੱਥੇ ਜਿਹੜਾ ਪਿੱਛੇ ਜੇ ਵਾਕਿਆ ਹੋਇਆ ਪੋਲਿੰਗ ਏਜੰਟ ਨੂੰ ਮਾਰਿਆ ਜੀ ਖਾਤੂਨ ਨੇ ਜਿਹੜਾ, ਤੇ ਉਹ ਬਗੈਰ ਮੁੱਕੇ ਮੂੰਹ ਤੇ ਮਲੇ 200 ਇਸ ਤਰ੍ਹਾਂ ਦੇ ਵਾਕਿਆ ਹੁੰਦੇ ਕੋਈ ਹੂ ਬਸ ਨੋਟ ਨਹੀਂ ਕੀਤਾ ਜਾਂਦਾ ਸੀ ਲੇਕਿਨ ਹੁਣ ਮੁਸ਼ਕਲ ਹੋ ਗਈ। ਚੋਈ ਸਾਹਿਬ ਤੁਸੀਂ ਉਸ ਜਿਹੜਾ ਉਹ ਜਿਹੜਾ ਵਾਕਿਆ ਸੀ ਉਹ ਸਮਝ ਨਹੀਂ ਆਈ ਬਾਅਦ 'ਚ, ਉਹ ਖੁਦ ਹੀ ਵਿਦਡਰਾਅ ਹੋ ਗਏ ਮੋਹਤਰਮਾ? ਉਹ ਪ੍ਰੈਸ਼ਰ ਹੋ ਜਾਂਦਾ ਨਾ। ਅੱਛਾ, ਲੇਕਿਨ ਉਹ ਜਿਹੜਾ ਮੈਸੇਜ ਉਹਦੇ ਜ਼ਰੀਏ ਜਾਣਾ ਸੀ ਉਹ ਤਾਂ ਪਹੁੰਚ ਗਿਆ, ਜਿਹੜਾ ਉਹ ਤਾਂ ਪਹੁੰਚ ਗਿਆ ਨਾ ਜੀ। ਕਹਿੰਦੇ ਨੇ ਅੱਤ ਖੁਦਾ ਦਾ ਵਹਿਰ ਹੁੰਦਾ ਹੈ, ਔਰ ਅੱਲਾਹ ਤਾਲਾ ਨੇ ਜਦੋਂ ਵੀ ਤੁਹਾਨੂੰ ਕੋਈ ਕਹਿ ਲਓ ਇੱਕ ਪੁਜ਼ੀਸ਼ਨ ਦਿੱਤੀ ਹੁੰਦੀ ਹੈ, ਤੁਹਾਨੂੰ ਕੋਈ ਐਸੀ ਪਾਵਰ ਦਿੱਤੀ ਹੁੰਦੀ ਹੈ, ਉਹ ਰੱਬ ਦੀ ਦੇਣ ਹੁੰਦੀ ਹੈ, ਉਹ ਵਕਤੀ ਹੁੰਦੀ ਹੈ, ਉਹਦਾ ਨਾਜਾਇਜ਼ ਇਸਤੇਮਾਲ ਕਰਨਾ ਨਹੀਂ ਕਰਨਾ ਚਾਹੀਦਾ, ਉਹ ਨਹੀਂ ਕਰਨਾ ਚਾਹੀਦਾ। ਉਹ ਕੁਰਸੀ ਦੀ ਜਿਹੜੀ ਪਾਵਰ ਹੈ ਉਹ ਪੋਜ਼ਿਟਿਵ ਵੇ 'ਚ ਹੋਵੇ ਤਾਂ ਜ਼ਿਆਦਾ ਬਿਹਤਰ ਹੈ। ਚੋਈ ਸਾਹਿਬ ਅਸਲ 'ਚ ਬਾਬਰ ਸਾਹਿਬ ਤੁਸੀਂ ਜਿਹੜਾ ਨਾ ਅਸੀਂ ਦੇਖਿਆ ਕਿ ਜਿਹੜੇ ਸਾਡੇ ਹੁਕਮਰਾਨ ਨੇ ਨਾ ਜੀ, ਭਾਵੇਂ ਥਾਣੇਦਾਰ ਹੈ, ਭਾਵੇਂ ਪਟਵਾਰੀ ਹੈ, ਅਤੇ ਭਾਵੇਂ ਡੀ ਸੀ ਹੈ, ਭਾਵੇਂ ਐੱਸ ਐੱਸ ਪੀ ਹੈ, ਭਾਵੇਂ ਸਦਰ ਹੈ, ਵਜ਼ੀਰ ਆਜ਼ਮ ਹੈ, ਵਜ਼ੀਰ ਆਲਾ ਹੈ, ਗਵਰਨਰ, ਉਹ ਅਸੀਂ ਸਾਰਿਆਂ ਨਾਲ ਵਾਸਤਾ ਪੈਂਦਾ। ਉਹ ਸਮਝਦੇ ਨੇ ਕਿ ਜਿਹੜੇ ਸਾਹਮਣੇ ਬੈਠੇ ਨੇ ਐਵੇਂ ਕੀੜੇ ਮਕੌੜੇ ਨੇ, ਜੋ ਸਾਨੂੰ ਪਤਾ ਅਗਰ ਇੰਨੇ ਹੀ ਹੁੰਦੇ ਅਕਲਮੰਦ ਔਰ ਤਾਕਤਵਰ ਔਰ ਜ਼ਹੀਨ ਤਾਂ ਸਾਡੀ ਜਗ੍ਹਾ ਨਾ ਬੈਠੇ ਹੁੰਦੇ, ਸੋ ਉਹਦਾ ਤਾਂ ਸਾਡੇ ਕੋਲ ਕੋਈ ਜਵਾਬ ਨਹੀਂ। ਸੋ ਇਹ ਖਨਾਸ ਭਰ ਜਾਂਦਾ ਜੀ। ਬਿਲਕੁਲ, ਤੁਸੀਂ ਜਿਹੜੇ ਡਿਵੈਲਪ ਮੁਆਸ਼ਰੇ ਨੇ, ਡੈਨਮਾਰਕ ਅਸੀਂ ਗਿਆ ਜੀ, ਉਹ ਵਜ਼ੀਰ ਆਜ਼ਮ ਤੁਹਾਡਾ ਕਿੱਥੇ ਰਹਿੰਦਾ? ਉਹਨਾਂ ਕਹਿੰਦੇ ਜੀ ਇੱਥੇ ਫਲੈਟ 'ਚ ਰਹਿ ਰਹੇ ਆ। ਕਿੱਥੇ ਰਹਿ ਰਹੇ? ਫਲੈਟ 'ਚ, ਉੱਥੇ ਤਾਂ ਵਜ਼ੀਰ ਆਜ਼ਮ ਫਲੈਟ ਦੇ ਵਿੱਚ ਰਹਿ ਰਹੇ। ਅੱਛਾ, ਵਜ਼ੀਰ ਆਜ਼ਮ ਡੈਨਮਾਰਕ ਜਿਹੜਾ ਇੱਕ ਫਲੈਟ 'ਚ ਰਹਿ ਰਿਹਾ, ਔਰ ਇਹ ਉਹੀ ਫਲੈਟ ਹੈ ਜਿਹਦੇ 'ਚ ਉਹ ਕਦੀ ਫੋਰਮੈਨ ਸੀ ਕਿਸੇ ਫੈਕਟਰੀ 'ਚ। ਅੱਛਾ, ਤੋ ਉਹੀ ਉੱਥੇ ਤੇ ਤੁਸੀਂ ਜਾਓ, ਅਗਰ ਤੁਸੀਂ ਯਾਨੀ ਮਿਲ ਗਿਆ ਕੋਈ ਬੰਦਾ ਘੰਟੀ ਵੀ ਜਾਏਗਾ, ਤਾਂ ਅਗਰ ਉਹ ਖੁਦ ਘਰ ਹੈ ਤਾਂ ਆਪ ਪੁੱਛੇਗਾ ਵੀ ਕੌਣ ਹੈ, ਕੀ ਮਸਲਾ ਹੈ, ਅਤੇ ਜਾਂ ਉਹਦਾ ਲੜਕਾ ਜਾਂ ਕੋਈ ਯਾਨੀ ਕਰੋ ਕੀ ਮਤਲਬ ਕੋਈ ਮਿਲ ਉਹਦੇ ਨਾਲ ਮੈਂ ਖੁਦ ਦੱਸ ਰਿਹਾ ਨਾ, ਮੈਂ ਤਾਂ ਖੁਦ ਜਾ ਕੇ ਦੇਖਿਆ, ਤਾਂ ਇੱਥੇ ਤੁਸੀਂ ਦੱਸੋ ਲੈ ਇੱਥੇ ਤਾਂ ਸਿਗਨਲ ਬੰਦੇ ਤੇ ਉਹ ਲੋਕਾਂ ਨੂੰ ਰਿਕਸ਼ਿਆਂ ਦੇ ਔਰ ਮਰੀਜ਼ ਰਾਹ 'ਚ ਮਰ ਜਾਂਦੇ ਨੇ, ਉਹ ਹਸਪਤਾਲ ਨਹੀਂ ਪਹੁੰਚ ਸਕਦੇ, ਆਪਣੇ ਉਹਨਾਂ ਦਾ ਪ੍ਰੋਟੋਕਾਲ 2-2 ਘੰਟੇ ਟ੍ਰੈਫਿਕ ਜੈਮ, ਉੱਧਰ ਵੀ ਬੰਦ, ਉੱਧਰ ਵੀ ਬੰਦ, ਤਿੰਨ ਇੱਥੇ ਵਜ਼ੀਰ ਆਜ਼ਮ ਵੀ ਰਿਹਾ ਔਰ ਵਜ਼ੀਰ ਆਲਾ ਸੀ ਮਲਕ ਮਿਰਾਜ ਖਾਲਦ ਮਰੂਮ, ਤੁਹਾਨੂੰ ਯਾਦ ਹੋਏਗਾ, ਉਹ ਐਜ਼ ਚੀਫ ਮਿਨਿਸਟਰ ਹੀ ਟਰੈਵਲਡ ਔਨ ਅ ਰਿਕਸ਼ਾ ਵਨ ਡੇ, ਮਿਸਾਲ ਕਾਇਮ ਕੀਤੀ ਉਹਨਾਂ ਨੇ। ਹਾਂਜੀ, ਦੂਸਰੇ ਦਿਨ ਅਗਲੇ ਦਿਨ ਉਹ ਬੇਗਮ ਆਬਦਾ ਹੁਸੈਨ ਤੁਸੀਂ ਵੀ ਜਾਣਦੇ ਹੀ ਹੋ ਜੀ ਜੀ, ਉਹ ਕਹਿਣਗੇ ਮੈਂ ਮਿਲਣਗੇ ਹੀ ਜਦੋਂ ਵਜ਼ੀਰ ਆਲਾ ਸਨ ਮਰਹੂਮ ਮਿਰਾਜ ਖਾਲਦ, ਅਤੇ ਜੇ ਮੈਂ ਗੱਡੀ 'ਤੇ ਬਾਹਰ ਜਾ ਰਹੀ ਸੀ ਤਾਂ ਖੈਰ ਅਮੀਰ ਲੋਕ ਨੇ ਤੁਹਾਨੂੰ ਪਤਾ ਹਾਂ ਪਹਿਲੇ ਤੋਂ ਅੱਲਾ ਨੇ, ਹਾਂ ਤੇ ਉਹ 7 ਕਲੱਬ ਰੋਡ ਸੀ ਚੀਫ ਮਿਨਿਸਟਰ ਹਾਊਸ, ਕਹਿੰਦੀ ਮੈਂ ਜਦੋਂ ਉੱਥੇ ਜਾ ਰਹੀ ਤਾਂ ਮੈਂ ਦੇਖਿਆ ਕਿ ਉਹ ਮਿਰਾਜ ਖਾਲਦ ਸਾਹਿਬ ਦੀ ਬੇਗਨ ਸਾਹਿਬ ਜਿਹੜੇ ਕਿਤੇ ਸਕੂਲ 'ਚ ਪੜ੍ਹਾਉਂਦੇ ਸੀ ਉਹ ਪੈਦਲ ਜਾ ਰਹੇ, ਅਤੇ ਮੈਂ ਉਤਰੀ, ਮੈਂ ਕਿਹਾ ਜੀ ਬੇਗਨ ਸਾਹਿਬ ਤੁਹਾਨੂੰ ਮੈਂ ਛੱਡ ਦੇ, ਉਹਨੇ ਕਿਹਾ ਅੱਜ ਤਾਂ ਤੂੰ ਛੱਡ ਦੇਗੀ, ਕੱਲ੍ਹ ਕੌਣ ਛੱਡੇਗਾ, ਕੱਲ੍ਹ ਕੌਣ ਛੱਡੇਗਾ, ਸੋ ਸ਼ੀ ਰਿਫਿਊਜ਼ ਟੂ ਸੇ। ਬਈ ਦੇਖੋ ਬਾਤ ਹੀ ਹੈ ਆਪਣੀ ਇਹ ਜਿਹੜੀ ਚੜ ਜਾਂਦੀ ਹੈ ਨਾ ਤੁਹਾਨੂੰ, ਅਸਲ ਜੇ ਗੱਲ ਲੰਮੀ ਹੋ ਗਈ ਹੈ, ਤਕੱਬਰ ਜਿਹੜਾ ਯਾਨੀ ਇਹ ਜਿਹੜਾ ਉਹੋ ਹੀ ਬੰਦੇ ਹੁੰਦੇ ਨੇ ਉਹ ਇੱਕਦਮ ਵਜ਼ੀਰ ਬਣ ਜਾਣ, ਮਸ਼ੀਨ ਬਣ ਜਾਣ, ਵਧੀਆ ਗੱਲ, ਫਿਰ ਉਸ ਤੋਂ ਬਾਅਦ ਉਹਨਾਂ ਨੇ ਟੈਲੀਫੋਨ ਨਹੀਂ ਕਰਨਾ, ਯਾਨੀ ਤੂੰ ਇੱਕ ਪਹਿਲਾਂ ਦੇ ਹੈ ਨਾ ਆਪ ਲੋਕ ਹੀ ਕਰਨ, ਦੇ ਆਰ ਨਾਟ ਗੋਇੰਗ ਟੂ ਕਾਲ ਦੇਅਰ ਆਰਡਨਰੀ ਫਰੈਂਡਸ ਆਰ ਕੁਲੀਗਸ ਆਰ ਫੈਮਿਲੀ ਮੈਂਬਰਸ, ਬਸ ਉਹ ਯਾਨੀ ਇੱਕਦਮ ਇੱਕ ਜਿਹਨੂੰ ਕਹਿ ਪੰਜਾਬੀ 'ਚ ਆਮ ਫੈਮ ਕਿਹਾ ਜਾਂਦਾ, ਗਰਦਨ 'ਤੇ ਸਰੀਆ ਆ ਜਾਂਦਾ ਜੀ, ਤੁਹਾਡੇ 'ਚ ਵੀ ਆ ਜਾਂਦਾ ਹੋਣਾ, ਤੁਸੀਂ ਵੀ ਬੜੇ ਮਾਚਲ ਆ। ਨਹੀਂ ਮੇਰੇ ਨਹੀਂ ਅਗਰ ਆ ਜਾਂਦਾ ਤਾਂ ਮੈਨੂੰ ਇਹ ਲੱਗਦਾ ਕਿ 22-23 ਸਾਲ ਅੱਲਾਹ ਤਾਲਾ ਨਿਕਾਲਦਾ,
ਅੱਜ ਮੈਂ ਇੱਥੇ ਬੈਠਾ ਹੁੰਦਾ ਮੈਂ ਤੁਹਾਡੇ ਨਾਲ ਗੱਲ ਨਹੀਂ ਆਣਾ ਨਹੀਂ ਚਾਹੀਦਾ ਤੇ ਜਿੰਨੀ ਕਰਦੇ ਚ ਸਰੀਆ ਆ ਜਾਂਦਾ ਨਾ ਉਹ ਬਹੁਤ ਜਲਦੀ ਥੱਲੇ ਵੀ ਚਲਾ ਜਾਂਦਾ 22 23 ਸਾਲ ਅੱਲਾ ਨੇ ਨਿਕਾਲੇ ਨੇ ਤੇ ਸ਼ਾਇਦ ਅੱਜ ਦੀ ਨਾਲ ਹੀ ਨਿਕਾਲੇ ਨੇ ਨਹੀਂ ਇਹੋ ਹੀ ਰੱਖੋ ਤੇ ਉਹਨੂੰ ਉਹਦੀ ਯਾਦ ਨੂੰ ਪਸੰਦ ਹੀ ਅੱਜ ਹੀ ਹੈ ਤੇ ਮੈਂ ਜਾਂ ਤੁਸੀਂ ਕੌਣ ਆ ਸੀ ਆਪਣੇ ਗਰਦਨ ਸਰੀਆ ਤੁਸੀਂ ਗੱਲ ਕਿਹਾ ਉੱਥੇ ਮਸਜਿਦ ਨਬੀ ਸੱਲੱਲਾਹੁ ਅਲੈਹਿ ਵਸੱਲਮ ਮੈਂ ਔਰ ਮਜੀਦ ਨਿਜ਼ਾਮੀ ਉਹ ਬਜ਼ੁਰਗ ਸਾਹਿਬ ਸੀ ਜੀ ਜੀ ਕਹਿੰਦੇ ਪਰ ਜ਼ਰਦਾਰੀ ਸਾਹਿਬ ਨਾਲ ਇੱਕ ਦਫ਼ਾ ਅਸੀਂ ਗਏ ਸੀ ਉਮਰੇ 'ਤੇ ਅੱਛਾ ਮਸਜਿਦ ਨਬੀ 'ਚ ਖਲੋਤੇ ਅਤੇ ਮੈਂ ਇਹ ਔਰ ਇਹ ਮਜੀਦ ਨਿਜ਼ਾਮੀ ਅਤੇ ਇੱਕ ਪਾਕਿਸਤਾਨੀ ਮਤਲਬ ਓਲਡਰ ਦੈਨ ਮੀ ਐਟਲੀਸਟ ਜੀ ਉਹਨੇ ਕਿਹਾ ਯਾ ਅੱਲਾ ਜਿਹੜੇ ਆਜ਼ੀ ਲੈ ਕੇ ਆਏ ਨੇ ਨਾ ਉਹਨਾਂ ਦੀ ਆਜ਼ੀ ਕਬੂਲ ਕਰ ਲਓ ਅਤੇ ਇੱਕਦਮ ਇੱਕ ਬੰਦਾ ਜਿਹੜਾ ਨਾ ਕੰਮ ਕੇ ਰਹਿ ਜਾਂਦਾ ਹਿੱਲ ਜਾਂਦਾ ਉਹ ਦੈਟ ਵਾਜ ਇਹ ਮੈਸੇਜ ਮੈਂਟ ਫਾਰ ਮੀ ਐਂਡ ਮਜੀਦ ਨਿਜ਼ਾਮੀ ਕਿ ਬਈ ਇਹ ਕੋਈ ਕਿਸੇ ਭੁੱਲ 'ਚ ਨਾ ਰਹਿਣਾ ਇੱਥੇ ਪ੍ਰੀ ਰੈਕੁਜ਼ਿਟ ਜਿਹੜਾ ਜੀ ਪਹਿਲੀ ਸ਼ਰਤ ਔਰ ਬੁਨਿਆਦ ਜਿਹੜੀ ਹੈ ਨਾ ਅੱਜ ਦੀ ਸਾਰੀ ਹੈ ਸਬਮਿਸ਼ਨ ਹੈ ਔਰ ਸਰੈਂਡਰ ਹੈ ਅੱਲਾਹ ਤਾਲਾ ਦੇ ਹਜ਼ੂਰ ਔਰ ਉਹਦੇ ਰਸੂਲ ਪਾਕ ਸੱਲੱਲਾਹੁ ਅਲੈਹਿ ਵਸੱਲਮ ਇਹ ਜਗ੍ਹਾ ਹੀ ਤੁਸੀਂ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦਾ ਜ਼ਿਕਰ ਕਰ ਰਹੇ ਹੋ ਔਰ ਜਿਹੜੀ ਜਗ੍ਹਾ ਤੁਸੀਂ ਜਗ੍ਹਾ ਦੱਸ ਰਹੇ ਹੋ ਔਰ ਰੱਬੁਲ ਇੱਜ਼ਤ ਤਾਂ ਵੈਸੇ ਹੀ ਅੱਜ ਇਸ ਬੰਦੇ ਨਾਲ ਬੜਾ ਪਿਆਰ ਕਰਦਾ ਔਰ ਮੈਂ ਤਾਂ ਉਹਦੀ ਜ਼ਾਤ ਪਾਕ ਵੀ ਉਹਨਾਂ ਨੂੰ ਹੀ ਲੱਗਦੇ ਨੇ ਜਿਹੜਾ ਚੁੱਕਿਆ ਦਰਖਤ ਹੁੰਦਾ ਹੈ ਤੁਸੀਂ ਫਰਮਾਇਆ ਨਾ ਕਿ ਉਹਨੇ ਅੱਲਾ ਮੀਆਂ ਪਾਕ ਵੀ ਇਸੇ ਵਾਗ ਮੀਆਂ ਮੁਹੰਮਦ ਦਾ ਜਿਹੜਾ ਸ਼ੇਰ ਹੈ ਬਿਲਕੁਲ ਪਤਾ ਨਹੀਂ ਕਿ ਮੈਂ ਗਲੀਆਂ ਦਾ ਰੂੜਾ ਕੂੜਾ ਹਾਂ ਤੇ ਮਹਿਲ ਚੜਾਇਆ ਮਹਿਲ ਚੜਾਇਆ ਹੈ ਖਸ ਖਸ ਜਿੰਨੀ ਕਦਰ ਨਾ ਮੇਰੀ ਤੇ ਸਾਹਿਬ ਨੂੰ ਵਡਿਆਈਆਂ ਤੇ ਮੈਂ ਗਲੀਆਂ ਦਾ ਰੂੜਾ ਕੂੜਾ ਤੇ ਮਹਿਲ ਚੜਾਇਆ ਸਾਈਆਂ ਇਹ ਹਮੇ ਆਪਣੀ ਔਕਾਤ ਜਿਹੜੀ ਹੈ ਨਾ ਸਾਨੂੰ ਨਹੀਂ ਭੁੱਲਣੀ ਚਾਹੀਦੀ ਆਪਣਾ ਜਿਹੜਾ ਰੱਬ ਨਾਲ ਤਾਲਕ ਹੈ ਆਜ਼ੀ ਆ ਇਨਕਸਾਰੀ ਨਾਲ ਉਹਦਾ ਕੋਈ ਨਹੀਂ ਰੱਬ ਨੂੰ ਚੋਇਸ ਆਫ ਪਸੰਦ ਹੀ ਇਹ ਚੀਜ਼ ਹੈ ਪਰ ਜਿਹੜਾ ਬੰਦਾ ਆਜਿਜ਼ ਹੁੰਦਾ ਹੈ ਰੱਬ ਉਹਦੇ ਬਹੁਤ ਹੀ ਨੇੜੇ ਹੁੰਦਾ ਔਰ ਜਿਹੜਾ ਅਕੜਦਾ ਉਹਨੂੰ ਵਕਤੀ ਫਲ ਫੁੱਲ ਲਗਾਉਂਦਾ ਅੱਲਾ ਪਾਕ ਉਹਨੂੰ ਫਿਰ ਹੋਰ ਫਿਰ ਰੱਸੀ ਜਦੋਂ ਖਿੱਚਦੀ ਹੈ ਚੋਇਸ ਆਫ ਫਿਰ ਤਾਂ ਤੁਹਾਨੂੰ ਪਤਾ ਹੈ ਇਹ ਕੀ ਹੁਕਮਰਾਨ ਅਤੇ ਕੀ ਵੱਡੇ ਐਕਟਰ ਅਤੇ ਕੀ ਬਾਦਸ਼ਾਹ ਅਤੇ ਕੀ ਪਤਾ ਲੱਗਦਾ ਜੇ ਫਿਰ ਲੱਗ ਪਤਾ ਜਾਂਦਾ ਉਹਨਾਂ ਨੂੰ ਅਤੇ ਇਹ ਕੋਸ਼ਿਸ਼ ਕਰਨੀ ਚਾਹੀਦੀ ਸਾਰਾ ਕੁਛ ਪਲਟਿਆ ਇਨਸਾਨ ਕਹਿ ਲਓ ਨਾ ਕਿ ਉਹਦੇ ਇਖਤਿਆਰ 'ਚ ਕੀ ਹੈ ਉਹਦੇ ਇਖਤਿਆਰ 'ਚ ਕੁਝ ਵੀ ਨਹੀਂ ਇੱਕ ਪੈਰ 'ਤੇ ਨਹੀਂ ਖਲੋ ਸਕਦਾ ਇੱਕ ਪੈਰ ਸੂਈ ਚੁੱਭ ਜਾਏ ਤਾਂ ਜੋ ਸਾਡਾ ਅਸ਼ਰ ਹੁੰਦਾ ਜੋ ਸਾਡਾ ਅਸ਼ਰ ਹੁੰਦਾ ਅਤੇ ਐਵੇਂ ਹੀ ਆਕੜਦਾ ਫਿਰਦਾ ਅਤੇ ਆਕੜ ਤਾਂ ਵੈਸੇ ਹੀ ਆਪਣਾ ਨਾਜ਼ਰੀਨ ਰੱਬ ਨੂੰ ਨਹੀਂ ਪਸੰਦ ਔਰ ਇਸ ਗੱਲ ਨੂੰ ਰੱਬ ਜ਼ਿਆਦਾ ਨਾ ਪਸੰਦ ਕਰਦੇ ਨੇ ਰੱਬੁਲ ਇੱਜ਼ਤ ਕਿ ਉਹਦੇ ਬੰਦਿਆਂ ਨਾਲ ਕੋਈ ਆਕੜ ਦਿਖਾਈ ਜਾਏ ਜਾਂ ਤਕੱਬਰ ਆਨਾ ਕੋਈ ਤੋਬਾ ਨਾ ਉਸ ਵੇਲੇ ਗੁਫਤਗੂ ਹੋ ਜਾਏ ਅਤੇ ਕੋਸ਼ਿਸ਼ ਕਰੋ ਆਪਣੀ ਤਬੀਅਤ 'ਚ ਆਜ਼ੀ ਪੈਦਾ ਕਰੋ ਕਿਉਂਕਿ ਆਜ਼ੀ ਰੱਬ ਨੂੰ ਬੜੀ ਪਸੰਦ ਹੈ ਅਤੇ ਫਿਲਹਾਲ ਮੇਰੇ ਡਾਇਰੈਕਟਰ ਪ੍ਰੋਗਰਾਮ ਨੂੰ ਇਹ ਪਸੰਦ ਹੈ ਕਿ ਉਹ ਅਸੀਂ ਬ੍ਰੇਕ ਬ੍ਰੇਕ 'ਤੇ ਜਾਈਏ ਚੋਇਸ ਆਫ ਉਹਨਾਂ ਨੂੰ ਇਹੋ ਹੀ ਗੱਲਾਂ ਬਹੁਤ ਜ਼ਿਆਦਾ ਪਸੰਦ ਹੈ ਅਤੇ ਅਸੀਂ ਬ੍ਰੇਕ 'ਤੇ ਜਾਂਦੇ ਹਾਂ ਅਤੇ ਬ੍ਰੇਕ ਤੋਂ ਬਾਅਦ ਤੁਹਾਡੀ ਖਿਦਮਤ ਦੁਬਾਰਾ ਹਾਜ਼ਰ ਹੋਵਾਂਗੇ ਵੈਲਕਮ ਬੈਕ ਨਾਜ਼ਰੀਨ ਅੱਜ ਤਾਂ ਬਹੁਤ ਹੀ ਮਜ਼ਾ ਆਉਣ ਵਾਲਾ ਕਿਉਂਕਿ ਅੱਜ ਤਾਂ ਬਹੁਤ ਹੀ ਸਿਆਸਤ 'ਤੇ ਖਰੀਆਂ ਖਰੀਆਂ ਸੱਚੀਆਂ ਸੱਚੀਆਂ ਗੱਲਾਂ ਆਉਣ ਵਾਲੀਆਂ ਅਤੇ ਮੇਰੇ ਦਿਲ 'ਚ ਤਾਂ ਇੱਕ ਸਵਾਲ ਆ ਰਿਹਾ ਸੀ ਜਿਹੜਾ ਮੈਂ ਪੁੱਛਣਾ ਹੀ ਪੁੱਛਣਾ ਅੱਜ ਪੁੱਛ ਲਓ ਚੋਈ ਸਾਹਿਬ ਇੰਨਾ ਅਰਸਾ ਮਤਲਬ ਹੋ ਗਿਆ ਖਬਰਾਂ ਲਿਖਦੇ ਮਤਲਬ ਸਾਰਿਆਂ ਦੇ ਇੰਟਰਵਿਊਜ਼ ਕਰਦੇ ਬਹੁਤ ਸਾਰੇ ਸਿਆਸਤਦਾਨਾਂ ਨਾਲ ਵਾਹ 'ਤੇ ਪਿਆ ਹੋਏਗਾ ਇੰਟਰਵਿਊਜ਼ ਲੈਂਦੇ ਸ਼ਹਿਬਾਜ਼ ਸ਼ਰੀਫ ਹੋਣ ਜਾਂ ਆਪਣਾ ਸ਼ਹਿਬਾਜ਼ ਸ਼ਰੀਫ ਸਾਹਿਬ ਨੇ ਆਪਣੀ ਖਾਤੂਨ ਦਾ ਪੁੱਛੋ ਤੇ ਮੈਂ ਮਰਦਾਂ ਦੇ ਬਾਰੇ ਬੜਾ ਮੈਂ ਇਹ ਜ਼ਰਾ ਪੁੱਛਣਾ ਚਾਹ ਰਹੀ ਸਾਂ ਕਿ ਜਦੋਂ ਇੰਟਰਵਿਊ ਤੁਸੀਂ ਕਰ ਰਹੇ ਹੋ ਕੋਈ ਗੱਲਬਾਤ ਕੋਈ ਐਸੀਆਂ ਗੱਲਾਂ ਵੀ ਤੇ ਆ ਜਾਂਦੀਆਂ ਜਿਹਦੇ ਉੱਤੇ ਕੋਈ ਅਗਲੇ ਦੇ ਮਤਲਬ ਇੱਕ ਕਹਿ ਲਓ ਕਿ ਗੁੱਸਾ ਆ ਜਾਂਦਾ ਹੈ ਜਾਂ ਐਸਾ ਕੁਛ ਹੋ ਜਾਂਦਾ ਹੈ ਕਈ ਵਾਰੀ ਆਉਂਦਾ ਹੋਏਗਾ ਬਹੁਤ ਦਫ਼ਾ ਆਉਂਦਾ ਹੋਏਗਾ ਕਿ ਇੱਕ ਦਫ਼ਾ ਸਿਆਸਤਦਾਨ ਅਸੀਂ ਬਹੁਤ ਦਫ਼ਾ ਚੈਨਲਾਂ ਦੇ ਉੱਤੇ ਦੇਖਦੇ ਕਿ ਇੱਕਦਮ ਗੁੱਸਾ ਆ ਗਿਆ ਜੀ ਇਹ ਤੁਸੀਂ ਮੇਰੇ ਕੋਲੋਂ ਕੀ ਸਵਾਲ ਪੁੱਛਿਆ ਹੈ ਕਿਉਂ ਪੁੱਛਦੇ ਪਏ ਹੋ ਜਾਂ ਅੱਗੇ ਅਵੋਇਡ ਕਰਦੇ ਨੇ ਜਵਾਬ ਦੇਣ ਤੋਂ ਕੁਛ ਐਸਾ ਉਦੋਂ ਤੁਸੀਂ ਕੀ ਮਤਲਬ ਕਰਦੇ ਹੋ ਕਿ ਦੋ ਹਿੱਸੇ ਨੇ ਨਾ ਗੱਲ ਇੱਕ ਤਾਂ ਹੈ ਕਿ ਜਿਹੜੀ ਵੀ ਮਹਿਮਾਨ ਨੇ ਜਿਸ ਤਰ੍ਹਾਂ ਤੁਸੀਂ ਵੀ ਜਿਹੜਾ ਵੀ ਮਹਿਮਾਨ ਆਉਂਦਾ ਉਹਦੀ ਇੱਜ਼ਤ ਕਰਦੇ ਹੋ ਇੱਜ਼ਤ ਕਰੋ ਬਿਲਕੁਲ ਇੱਕ ਤਾਂ ਹੈ ਕਿ ਮੇਰਾ ਆਪਣਾ ਜ਼ਰਾ ਫਰਕ ਹੈ ਸਟਾਈਲ ਯਾਨੀ ਕਿ ਕੋਈ ਵੀ ਮਹਿਮਾਨ ਹੈ ਉਹਦੇ 'ਤੇ ਕੋਈ ਜ਼ਾਤੀ ਹਮਲਾ ਜਾਂ ਉਹਦੀ ਪਰਸਨਲ ਇਨਸਲਟ ਕਰਨਾ ਮਕਸਦ ਨਹੀਂ ਜਿਹੜੇ ਇਸ਼ੂਜ਼ ਨੇ ਪ੍ਰੋਬਲਮ ਨੇ ਉਹਨਾਂ ਦਾ ਮੌਕਫ ਹੈ ਉਹਨਾਂ ਦੀਆਂ ਕਲਾਬਾਜ਼ੀਆਂ ਨੇ ਲੁੱਟਮਾਰ ਦਾ ਬਾਜ਼ਾਰ ਗਰਮ ਨੇ ਉਹਦੇ 'ਤੇ ਅਸੀਂ ਉਹਨਾਂ ਨੂੰ ਕੋਈ ਮਾਫ਼ੀ ਨਹੀਂ ਦਿੰਦੇ ਉਹ ਭਾਵੇਂ ਚੀਂ ਬਚੀਂ ਹੋਣ ਜਾਂ ਕੁਛ ਹੋਣ ਤਾਂ ਅਸੀਂ ਮੈਂ ਕਥਾ ਕਲਾਮੀ ਮਾਫ਼ ਇਹ ਲੁੱਟ ਬਾਜ਼ਾਰ ਦਾ ਜਿਹੜਾ ਮਾਫ਼ੀਆ ਤੁਸੀਂ ਕਿਹਾ ਮੈਂ ਇਹਨੂੰ ਇੰਝ ਤਾਂ ਨਹੀਂ ਕਹਾਂਗਾ ਇਸ ਲਫ਼ਜ਼ ਨੂੰ ਲੇਕਿਨ ਮੈਂ ਇਹਨੂੰ ਇਸ ਤਰਫ ਆ ਰਿਹਾ ਅੱਜ ਕੱਲ੍ਹ ਇੱਕ ਹੋਰ ਚੈਨਲਸ ਉੱਤੇ ਇੱਕ ਸਿਲਸਿਲਾ ਸ਼ੁਰੂ ਹੋਇਆ ਹਰ ਚੈਨਲ ਨੇ
ਇੱਕ ਸਿਆਸੀ ਬਾਜ਼ਾਰ ਲਗਾ ਲਿਆ ਮਾਫੀ ਦੇ ਨਾਲ ਕੀ ਦੋ ਚਾਰ ਪਾਰਟੀਆਂ ਦੇ ਡਰਾਮੇ ਟੂਮੇ ਤੇ ਵੇਖੀ ਰਹੇ ਲੋਕ ਲੇਕਿਨ ਤੁਹਾਨੂੰ ਤੇ ਇਹ ਮਰੋੜ ਉੱਠ ਰਹੇ ਨੇ ਕਿ ਤੁਹਾਡੇ ਡਰਾਮੇ ਔਰ ਫਿਲਮਾਂ ਨੂੰ ਬਜਾਏ ਨਹੀਂ ਨਹੀਂ ਲੋਕ ਜਿਹੜੇ ਨੂੰ ਟੌਪ ਚਾਉ ਜਿਹੜੇ ਨੂੰ ਵੇਖ ਨਹੀਂ ਨਹੀਂ ਯਕੀਨ ਕਰੋ ਤਾਂ ਅਸੀਂ ਕੁਝ ਨਹੀਂ ਕਰ ਸਕਦੇ ਯਕੀਨ ਕਰੋ ਐਸੀ ਕੋਈ ਗੱਲ ਨਹੀਂ ਐਸੀ ਕੋਈ ਗੱਲ ਨਹੀਂ ਹਰ ਬੰਦੇ ਨੂੰ ਉਹਦੇ ਨਸੀਬ ਉਹਦੇ ਮੁਕੱਦਰ ਅੱਲਾਹ ਤਾਲਾ ਨੇ ਲਿਖੇ ਨੇ ਬੇਸ਼ੱਕ ਇੱਕ ਇੰਟਰਟੇਨਮੈਂਟ ਵਰਲਡ ਅਲੱਗ ਹੈ ਲੇਕਿਨ ਇਹ ਹੁਣ ਟਾਕ ਸ਼ੋਅਜ਼ ਕਮ ਔਰ ਇੰਟਰਟੇਨਮੈਂਟ ਵਰਲਡ ਜ਼ਿਆਦਾ ਬਣ ਰਹੇ ਤੁਹਾਨੂੰ ਨਹੀਂ ਫੀਲ ਹੋ ਰਿਹਾ ਨਹੀਂ ਇਸ ਤਰ੍ਹਾਂ ਨਾ ਕਰੋ ਨਹੀਂ ਤੁਸੀਂ ਉਹਨਾਂ ਨੂੰ ਉਹਨਾਂ ਦੀ ਹਮਾਇਤ 'ਚ ਬੋਲ ਰਹੇ ਹੋ ਇੱਕ ਆਮ ਜਰਨਲ ਦੀ ਮੈਂ ਗੱਲ ਕੀਤੀ ਨਹੀਂ ਕਰੋ ਜਿੰਨੀਆਂ ਮਰਜ਼ੀ ਗੱਲਾਂ ਸਾਡੇ ਤੇ ਇਹ ਤੁਹਾਨੂੰ ਫੀਲ ਨਹੀਂ ਹੁੰਦਾ ਕਿ ਹਰ ਚੈਨਲ ਤੇ ਇੱਕ ਉਹ ਸਿਆਸੀ ਜਿਹੜਾ ਗਲਤ ਸੁਣੋ ਨਾ ਜੀ ਜੀ ਤੁਸੀਂ ਬੜੀ ਅੱਛੀ ਗੱਲ ਰੇਜ਼ ਕੀਤੀ ਹੈ ਲੇਕਿਨ ਮਸਲਾ ਹੈ ਕਿ ਜੇ ਅਗਰ ਉਹ ਜਿਹਨੂੰ ਕਹੀਦਾ ਉਰਦੂ 'ਚ ਬਾਲ ਕੀ ਖਾਲ ਨਾ ਉਤਾਰੇ ਤਾਂ ਆਮ ਪਾਕਿਸਤਾਨ ਨੂੰ ਕੀ ਪਤਾ ਲੱਗੇ ਕਿ ਇਹਨਾਂ ਦੇ ਅਸਲ ਚਿਹਰੇ ਕੀ ਨੇ ਇੱਕ ਦੂਜੇ ਦੇ ਬਾਰੇ ਜਦੋਂ ਕਹਿੰਦੇ ਜੀ ਇਹ ਲੁੱਟ ਕੇ ਖਾ ਗਏ ਨੇ ਇੰਜਣ ਖਾ ਗਏ ਨੇ ਉਹ ਰੇਲਵੇ ਖਾ ਗਏ ਨੇ ਉਹ ਤਿਆਰੇ ਖਾ ਗਏ ਨੇ ਉਹ ਇਹ ਕਰ ਗਏ ਨੇ ਪੰਜਾਬ 'ਚ ਲੁੱਟਮਾਰ ਮੱਚੀ ਸਿੰਧ 'ਚ ਥੱਪੜ ਵੱਜ ਰਹੇ ਨੇ ਬਲੋਚਿਸਤਾਨ 'ਚ ਖੂਨ ਬਹਿ ਰਿਹਾ ਫਰੰਟੀਅਰ ਦੇ ਵਿੱਚ ਯਾਨੀ ਖੈਬਰ ਪਖਤੂਨ 'ਚ ਆ ਰਹੇ ਤਾਂ ਆਮ ਆਦਮੀ ਇਜ਼ ਨਾਓ ਬੈਟਰ ਐਜੂਕੇਟਡ ਜੀ ਜਦੋਂ ਮਤਲਬ ਹੈ ਮਜ਼ੀਦ ਰੋਜ਼ ਰੋਜ਼ ਇਹ ਗੱਲਾਂ ਅਵੇਅਰਨੈਸ ਬਹੁਤ ਉਹ ਤੁਸੀਂ ਦੇਖਦੇ ਨਹੀਂ ਹੁਣ ਇਮਰਾਨ ਖਾਨ ਦੀ ਜਿਹੜੀ ਤਹਿਰੀਕ ਇਨਸਾਫ਼ ਹੈ ਉਹ ਜਿਹੜੀ ਮਾਰ ਕਰ ਰਹੀ ਹੈ ਜਦੋਂ ਅਗਰ ਤੁਸੀਂ ਉਹਦੇ ਜਲਸੇ 'ਤੇ ਜਾਂਦੇ ਅਤੇ ਉਹ ਲੋਕ ਸਨ ਜਿਹੜੇ ਚੈਨਲਾਂ ਦੇ ਉੱਤੇ ਵੇਖ ਵੇਖ ਕੇ ਇਮਰਾਨ ਖਾਨ ਦੇ ਪੈਗਾਮ ਦੇ ਨਤੀਜੇ 'ਤੇ ਕੋਈ ਪਜੇਰੋ ਤੋਂ ਉੱਤਰ ਰਿਹਾ ਕੋਈ ਪੈਦਲ ਆ ਰਿਹਾ ਕੋਈ ਛਾਬੜੀ ਵਾਲਾ ਵੀ ਆ ਰਿਹਾ ਤਾਂ ਉੱਥੇ 500 ਵਾਲਾ ਵੀ ਆ ਰਿਹਾ ਤਾਂ ਇਹ ਚੈਨਲੋਂ ਨੇ ਇਹ ਬਹੁਤ ਬੜੀ ਸਰਵਿਸ ਕੀ ਹੈ ਠੀਕ ਹੈ ਇਹ ਜੋ ਮੀਡੀਆ ਦੇ ਜੋ ਇਤਨੀ ਬੜੀ ਤਾਕਤ ਬਣ ਕੇ ਉੱਭਰ ਆਇਆ ਤਾਂ ਅਬ ਜ਼ੁਲਮ ਜ਼ਿਆਦਤੀ ਨਾ ਇਨਸਾਫ਼ੀ ਹਾਈ ਹੈਂਡਨੈਸ ਲੋਕਾਂ ਨੂੰ ਕੁਚਲਣਾ ਜਾਂ ਜਿਹੜਾ ਤੁਸੀਂ ਹੁਣੇ ਗੱਲ ਕਰ ਰਹੇ ਹੋ ਬੜੀ ਅੱਲਾਹ ਔਰ ਉਹਦੇ ਰਸੂਲ ਦੇ ਹਵਾਲੇ ਨਾਲ ਕਿ ਵੀ ਅੱਜ ਦੀ ਇਨਕਿਸਾਰੀ ਬੇਸ਼ੱਕ ਬਈ ਆਮ ਆਮ ਬੰਦੇ ਨੂੰ ਵੀ ਆਮ ਇਨਸਾਨ ਨੂੰ ਵੀ ਆਪਣੇ ਬਰਾਬਰ ਸਮਝੋ ਬੇਸ਼ੱਕ ਤੁਹਾਨੂੰ ਅਗਰ ਜ਼ਿੰਮੇਵਾਰੀ ਮਿਲ ਗਈ ਤੇ ਇਹਦਾ ਇਹ ਨਹੀਂ ਲੋਕਾਂ ਦੇ ਉੱਤੇ ਜ਼ੁਲਮ ਕਰੋ ਜ਼ੁਲਮ ਕਰੋ ਜੀ ਉਹ ਇਹ ਬੜਾ ਫਰਕ ਇਸਕੋ ਇਨਕਰੇਜ ਕਰੇ ਆਪ ਯਾਨੀ ਹਾਂ ਠੀਕ ਹੈ ਉਹ ਜੋ ਗਾਲੀ ਗਲੋਚ ਹੈ ਜਾਂ ਬਿਲੋ ਦੀ ਬੈਲਟ ਜਾਂ ਲੋਕਾਂ ਦੇ ਜ਼ਾਤੀ ਹਮਲੇ ਕਰਨਾ ਉਹ ਮੈਂ ਨਹੀਂ ਸਮਝਦਾ ਠੀਕ ਹੈ ਮੈਂ ਚੁੱਕੇ ਤੁਹਾਡਾ ਪ੍ਰੋਗਰਾਮ ਦੇਖਿਆ ਇਸ ਲਈ ਮੈਂ ਹਰ ਇੱਕ ਪਾਰਟੀ ਦਾ ਇੱਕ ਆਪਣਾ ਆਪਣਾ ਮੈਂਬਰ ਔਰ ਉਹਨਾਂ ਦੇ ਵਿੱਚ ਬਹੁਤ ਦਫਾ ਗਰਮਾ ਗਰਮੀ ਵੀ ਅੱਛੀ ਖਾਸੀ ਹੋ ਜਾਂਦੀ ਹੈ ਮੇਰੀ ਗੁਜ਼ਾਰਿਸ਼ ਇਹ ਨਹੀਂ ਸੀ ਮੈਂ ਤੇ ਇਸ ਗੱਲ ਨੂੰ ਮੈਂ ਬੜਾ ਐਪਰੀਸ਼ੀਏਟ ਕੀਤਾ ਮੀਡੀਆ ਦੀ ਇਸ ਪੁਆਇੰਟ ਨੂੰ ਅੱਜ ਮੇਰੇ ਖਿਆਲ ਤੇ ਕੋਈ ਬੱਚੇ ਤੋਂ ਬੱਚੇ ਨੂੰ ਵੀ ਪਤਾ ਚੱਲ ਗਿਆ ਛੋਟੇ ਬੱਚੇ ਨੂੰ ਵੀ ਕਿ ਸਾਡੇ ਮੁਲਕ ਦੇ ਹਾਲਾਤ ਕੀ ਨੇ ਤੇ ਬਹੁਤ ਅੱਛੀ ਗੱਲ ਹੈ ਲੇਕਿਨ ਮੇਰਾ ਸਵਾਲ ਐਸੀ ਚੋਈ ਸਾਹਿਬ ਨਾਲ ਕਿ ਮੈਂ ਤੁਹਾਡਾ ਪ੍ਰੋਗਰਾਮ ਵੀ ਮੇਰੀ ਨਜ਼ਰ ਤੋਂ ਗੁਜ਼ਰਿਆ ਕੋਸ਼ਿਸ਼ ਤੁਸੀਂ ਇਹੀ ਕਰਦੇ ਹੋ ਕਿ ਇੱਕ ਬੜੀ ਅੱਛੀ ਗੱਲ ਤੁਸੀਂ ਕੀਤੀ ਕਿ ਪਰਸਨਲ ਲਾਈਫ 'ਤੇ ਔਰ ਕੋਈ ਹਾਂ ਕੋਈ ਐਸਾ ਇਸ਼ੂ ਹੈ ਜਿਹੜਾ ਬੇਇੱਜ਼ਤੀ ਨਾ ਕਰੋ ਲੋਕਾਂ ਦੀ ਜੀ ਹਾਂ ਕੀ ਤੁਸੀਂ ਫੀਲ ਕਰਦੇ ਹੋ ਕਿ ਬਾਸ ਜਗ੍ਹਾ ਐਸਾ ਵੀ ਹੋ ਰਿਹਾ ਹੁੰਦਾ ਹੈ ਤੋ ਹੋ ਰਿਹਾ ਨਾ ਤੋ ਦੇ ਪੇ ਫਾਰ ਇਟ ਦੇ ਪੇ ਫਾਰ ਇਟ ਕੋਈ ਅੱਛਾ ਕੰਮ ਨਹੀਂ ਹੈ ਜੀ ਬਿਲਕੁਲ ਠੀਕ ਕਰ ਰਿਹਾ ਉਹਦਾ ਮੈਂ ਤੁਹਾਨੂੰ ਇਹੀ ਆਪਣੀ ਜਵਾਬ ਦਿਆ ਨਾ ਪਹਿਲੇ ਜੀ ਯਾਨੀ 4 ਸਾਲ ਦੇ ਵਿੱਚ ਕੋਈ 1000 ਦੇ ਕਰੀਬ ਸ਼ੋਅ ਚੱਲ ਗਏ ਅੱਛਾ ਅੱਛਾ ਮਾਸ਼ਾ ਅੱਲਾ ਅਲਹਮਦੁਲਿਲਾ ਯਾਨੀ 5 ਜੋ ਹਫ਼ਤੇ 'ਚ ਹੋਏ ਇਹ ਤਾਂ ਬੜੀ ਵੱਡੀ ਅਚੀਵਮੈਂਟ ਹੈ ਹਾਂ ਤਾਂ ਉਹਦੇ ਵਿੱਚ ਯਾਨੀ ਸਮਝ ਲਓ ਕਿ 2-3 ਹਜ਼ਾਰ ਗੈਸਟ ਨੇ ਜਿਹੜੇ ਆਏ ਨੇ ਜੀ ਉਹ ਰੋਲ ਹੋਏ ਯਾਨੀ ਤੁਸੀਂ ਸਮਝ ਲਓ ਕਿ 2-3% ਹੋਣਗੇ ਗੈਸਟ ਕਿ ਜਿਨ੍ਹਾਂ ਨੂੰ ਅਸੀਂ ਦੁਬਾਰਾ ਬੁਲਾਈਏ ਔਰ ਉਹ ਨਾ ਆਉਣ ਯਾਨੀ ਇਹ ਰਿਪੀਟਡਲੀ ਲੋਕ ਆਉਂਦੇ ਆ ਰਿਪੀਟਡ ਹੁੰਦੇ ਨੇ ਮੋਸਟਲੀ ਯਾਨੀ 2-3 ਆਇਆ ਕਿ ਜਿਨ੍ਹਾਂ ਨੂੰ ਕੋਈ ਉਹ ਅਸੀਂ ਕੋਈ ਉਹਨਾਂ ਨੂੰ ਸਮਝ 2-3 ਤਾਂ ਐਸੇ ਮਸ਼ਹੂਰ ਹੁੰਦੇ ਨੇ ਚੌਧਰੀ ਸਾਹਿਬ ਉਹ ਐਡੇ ਬਿਜ਼ੀ ਹੁੰਦੇ ਨੇ ਉਹ ਬਕਾਇਦਾ ਕਹਿ ਰਹੇ ਹੁੰਦੇ ਨੇ ਅੱਜ ਮੈਂ ਚੌਧਰੀ ਸਾਹਿਬ ਕੋਲ ਹਾਂ ਅੱਜ ਮੈਂ ਫਲਾਣੀ ਜਗ੍ਹਾ ਵਾਂ ਅੱਜ ਮੈਂ ਸੌਰੀ ਜੀ ਮੈਂ ਤੁਹਾਨੂੰ ਪਰਸੋਂ ਕਰ ਲਾਂਗਾ ਤੇ ਉਹ ਵੀ ਮਾਸ਼ਾਅੱਲਾ ਉਹ ਐਡੇ ਉਹ ਮਤਲਬ ਕਹਿੰਦਾ ਕਿ ਉਹਨਾਂ ਦਾ ਇਸ਼ੂ ਐਡਾ ਸਿਰ ਨੂੰ ਚੱਲਦਾ ਰਹਿੰਦੇ ਹੋ ਛਾਲਣੀ ਲੱਗੀ ਰਹੇ ਤੁਸੀਂ ਹੁਣ ਦੇਖੋ ਨਾ ਪ੍ਰੋਗਰਾਮ ਕਰਦੇ ਹੋ ਮਾਰਨਿੰਗ ਸ਼ੋਅ ਇਸ ਦਾ ਮੁਖਤਲਿਫ ਮੁਸ਼ਕਲ ਕੰਮ ਹੈ ਜਿਹੜਾ ਤੁਸੀਂ ਕਰ ਰਹੇ ਅੱਛਾ ਜੀ ਕਿਉਂਕਿ ਪਾਕਿਸਤਾਨ ਦੇ ਵਿੱਚ 2-3 ਮਾਰਨਿੰਗ ਸ਼ੋਅ ਦੇ ਇਲਾਵਾ ਕਾਮਯਾਬ ਨਹੀਂ ਹੋਏ ਬਿਲਕੁ�ਲ ਸਹੀ ਕਹਿ ਰਹੇ ਕੋਈ ਅਜੇ ਤੱਕ ਵੀ ਜਿਹੜੀ ਸਾਡੇ ਕੋਲ ਇਤਲਾਤ ਨੇ ਕੋਈ ਔਰ ਅਗਰ ਇਹ ਉੱਥੇ ਪੈਰ ਜਮਾਣਾ ਜਿਹੜਾ ਨਾ ਥੋੜ੍ਹਾ ਜਿਹਾ ਮੁਸ਼ਕਲ ਕੰਮ ਕੰਮ ਕੋਈ ਵੀ ਹੋਵੇ ਕਹਿੰਦੇ ਨੇ ਔਖਾ ਔਖਾ ਹੀ ਤੇ ਫਿਰ ਕਰਕੇ ਤਾਂ ਹੀ ਤੇ ਮਜ਼ਾ ਆਉਂਦਾ ਔਖਾ ਕਰੋਗੇ ਤੇ ਫਿਰ ਹੀ ਕੋਈ ਅੱਛਾ ਰਿਜ਼ਲਟ ਮਿਲੇਗਾ ਤੁਸੀਂ ਆਪਣੇ ਚ ਬਹਿ ਕੇ ਫਿਰ ਆਪਣਾ ਕੰਮ ਕਰੋ ਪੰਜਾਬ 'ਚ ਉਹ ਫਿਰ ਨਹੀਂ ਬਹੁਤ ਮੈਂ ਐਪਰੀਸ਼ੀਏਟ ਦਿਸ ਨਹੀਂ ਥੈਂਕ ਯੂ ਵੈਰੀ ਮਚ ਲੇਕਿਨ ਗੱਲ ਮੈਂ ਇਹ ਕਹਿ ਰਿਹਾ ਹਾਂ ਕਿ ਤੂੰ ਉਹਨੂੰ ਚੱਲਣ ਦਿਓ ਪ੍ਰੋਸੈਸ ਬਿਲਕੁਲ ਬਿਲਕੁਲ ਹਾਂ ਗਾਲੀ ਗਲੋਚ ਨਾ ਕਰੋ ਬਿਲਕੁਲ ਮੈਂ ਤੁਹਾਡੀ ਜ਼ਾਤੀ ਹਮਲੇ ਨਾ ਕਰੋ ਜ਼ਾਤੀ ਮੈਂ ਤੁਹਾਡੀ ਇਸ ਗੱਲ ਨੂੰ ਬਹੁਤ ਔਰ ਨੰਬਰ 3 ਜੀ ਔਰ ਮਫਾਦ ਆਮਾ 'ਚ ਕਿਸੇ ਨੂੰ ਮਾਫੀ ਨਾ ਦਿਓ ਠੀਕ ਹੈ ਤੁਹਾਡਾ ਇਹ ਫਰਜ਼ ਨਹੀਂ ਹੈ ਬਾਬਰ ਸਾਹਿਬ ਅਤੇ ਜ਼ਿੰਦਗੀ ਸਾਹਿਬ ਦਾ ਕਿ ਬਈ ਅੱਜ ਯਾਨੀ ਅਗਰ ਮਹਿੰਗਾਈ ਵੱਧ ਰਹੀ ਹੈ ਆਮ ਆਦਮੀ 2 ਵਕਤ ਰੋਟੀ ਪੂਰੀ ਨਹੀਂ ਹੋ ਰਹੀ ਅਗਰ ਯਾਨੀ ਬਦਅਮਨੀ ਜਿਹੜੀ ਇੰਤਹਾ ਨੂੰ ਪਹੁੰਚੀ ਅਗਵਾ ਬਰਾਏ ਤਵਾਨ ਲੈ ਲਓ ਯਾਨੀ ਡਾਕੇ ਚੋਰੀ ਇਹ ਵੋ
ਇਹ ਜਿਹੜਾ ਮੁਆਸ਼ੀ ਦਬਾਅ ਦੀ ਵਜ੍ਹਾ ਨਾਲ ਨੌਜਵਾਨ ਨਸਲ ਨੂੰ ਕੋਈ ਨੌਕਰੀਆਂ ਨਹੀਂ ਮਿਲ ਰਹੀਆਂ, ਉਹ ਡਾਕੂ ਔਰ ਚੋਰ ਬਣਦੇ ਜਾ ਬਣਦੇ ਜਾ ਜਰਾਇਮ ਪੇ। ਇਹ ਸਾਰੀਆਂ ਚੀਜ਼ਾਂ ਤੁਸੀਂ ਹਾਈਲਾਈਟ ਨਹੀਂ ਕਰੋਗੇ ਤੇ ਯੂ ਵਿਲ ਬੀ ਫੇਲਿੰਗ ਇਨ ਯੋਰ ਡਿਊਟੀ। ਬਿਲਕੁਲ ਬਿਲਕੁਲ। ਭਾਵੇਂ ਤੁਹਾਡਾ ਇੱਕ ਲਾਈਟ ਜੀ ਹੈ, ਪਾਕਿਸਤਾਨੀ ਦਾ ਆਪਣੀ ਆਪਣੀ ਜਗ੍ਹਾ ਤੇ ਇੱਕ ਫਰਜ਼ ਬਣਦਾ ਹੈ ਬਣਦਾ ਹੈ। ਦੇਖੋ ਮੈਂ ਬੜੀ ਅੱਛੀ ਗੱਲ ਤੁਹਾਡੀ ਗੱਲ ਨੂੰ ਤਕੀਆ ਦੇਣਾ ਕਿ ਤੁਹਾਨੂੰ ਹੀ ਇਕੱਲਾ ਨੇ ਮਕਾਮ ਦਿੱਤਾ ਹੈ। ਮੈਂ ਇਸ ਜਗ੍ਹਾ ਅਲਹਮਦੁਲਿਲਾ ਮੈਨੂੰ ਜੋ ਅੱਲਾ ਨੇ ਜਿਹੜੀ ਡਿਊਟੀ ਦਿੱਤੀ ਹੈ, ਮੇਰੀ ਇਸ ਡਿਊਟੀ 'ਚ ਵੀ ਫਰਜ਼ ਬਣਦਾ ਹੈ ਕਿ ਮੈਂ ਆਪਣੇ ਮੁਲਕ ਦੇ ਮਫਾਦ 'ਚ ਵੀ ਕੋਈ ਗੱਲ ਕਰਾਂ। ਔਰ ਮੇਰੀ ਉਹ ਪਹਿਲੇ ਜੀ ਹਾਂ ਪਹਿਲੇ ਸਾਡਾ ਦੀਨ ਹੈ ਇਸਲਾਮ, ਬਿਲਕੁਲ ਮੇਰੀ ਨੰਬਰ 2 ਪਾਕਿਸਤਾਨ ਫਿਰ ਪਾਕਿਸਤਾਨ ਦੇ ਲੋਕ, ਕਿਉਂਕਿ ਅਸੀਂ ਅੱਲਾ ਦਾ ਕਲਮਾ ਪੜ੍ਹ ਕੇ ਫਿਰ ਮੁਲਕ 'ਚ ਪੈਦਾ ਹੋਏ ਹਾਂ, ਉਹਦਾ ਨਾਮ ਲਈਦਾ ਔਰ ਇਬਾਦਤ ਕਰੀਦੀ ਔਰ ਇੱਕ ਮੁਲਕ ਦੀ ਖੈਰ ਖੁਆਈ ਲਈ ਸਾਡੀ ਸਭ ਤੋਂ ਬੜੀ ਚੀਜ਼ ਹੈ ਇਹ ਮੁਲਕ। ਚੋਈ ਸਾਹਿਬ ਇਹ ਮੁਲਕ ਬੜੀ ਕਹਿ ਲਓ ਕੁਰਬਾਨੀਆਂ ਦਾ ਅਸੀਂ ਹਾਸਲ ਕੀਤਾ, ਬੜੀ ਮਿਹਨਤਾਂ ਰਹੀਆਂ ਨੇ ਔਰ ਇਹਨੂੰ ਢਾਣਾ ਅੱਲਾ ਮਾਫ਼ ਕਰੇ, ਉਹਦੀ ਜ਼ਾਤ ਨਾ ਚਾਹੇ ਤਾਂ ਦੁਨੀਆ ਦਾ ਕੋਈ ਬੰਦਾ ਨਹੀਂ ਇਹਨੂੰ ਕਹਿੰਦੇ ਨੇ ਨਾ ਜੋ ਮਰਜ਼ੀ ਕਰ ਲੈ ਅਤੇ ਰੱਬ ਦੀ ਜ਼ਾਤ ਜੇ ਨਾਲ ਖਲੋਤੀ ਹੈ ਤਾਂ ਤੂੰ ਕੀ ਮੇਰਾ ਕਰ ਸਕਣਾ ਅਤੇ ਬਰਾ ਲੈ ਦੁਆਵਾਂ ਨਾਲ ਇਹ ਮੁਲਕ ਕਾਇਮ ਹੈ। ਔਰ ਚੋਈ ਸਾਹਿਬ ਲੇਕਿਨ ਇਹਦੇ ਨਾਲ ਦਵਾਈ ਵੀ ਕਰਨੀ ਪੈਣੀ ਹੈ, ਤੁਹਾਨੂੰ ਲੱਗਿਆ ਲੋਕਾਂ ਨੂੰ ਹਕੂਕ ਨਾ ਦਿੱਤੇ, ਉਹਨਾਂ ਨੂੰ ਰੋਟੀ ਨਾ ਦਿੱਤੀ, ਉਹਨਾਂ ਨੂੰ ਰੁਜ਼ਗਾਰ ਨਾ ਦਿੱਤਾ, ਉਹਨਾਂ ਦਾ ਤਹਾਫ਼ੁਜ਼ ਨਾ ਦਿੱਤਾ ਅਤੇ ਇਹ ਫਿਰ ਤੁਸੀਂ ਜਿਹੜੀਆਂ ਆਪਣੇ ਸਮਾਰਟ ਜਿਹੇ ਸ਼ਰਟਾਂ ਸ਼ੂਟਾਂ ਪਾ ਕੇ ਪ੍ਰੋਗਰਾਮ ਕਰ ਰਹੇ ਭੁੱਲ ਜਾਓ ਫਿਰ, ਇਹ ਸਹੀ ਕਹਿ ਰਹੇ। ਹਾਂ ਇੰਝ ਨਹੀਂ ਹੋਣਾ, ਠੀਕ ਹੈ, ਭਾਵੇਂ ਉਹ ਕਿੱਥੇ ਦੇ ਵੀ ਲੋਕ ਹੋਣ, ਲਾਹੌਰ 'ਚ ਹੋਣ ਜਾਂ ਕੋਇਟੇ 'ਚ ਹੋਣ। ਤੁਹਾਨੂੰ ਲੱਗਦਾ ਅੱਗੋਂ ਚੇਂਜ ਆ ਰਿਹਾ ਕੋਈ ਕਿਸ ਤਰ੍ਹਾਂ ਕਿਸੇ ਤਰ੍ਹਾਂ ਇਸ ਮੁਲਕ ਦੀ ਬਿਹਤਰੀ ਫਾਰ ਬੈਟਰ ਆਏਗਾ ਇਸ ਵੇਲੇ ਤੇ ਫਾਰ ਬੈਟਰ ਮਾਫ ਕਰਨਾ, ਮੈਂ ਤਾਂ ਬੜੀ ਸਾਫ ਗੋਈ ਨਾਲ ਗੱਲ ਕਰਾਂਗਾ, ਇਸ ਵੇਲੇ ਤੇ ਹਰ ਚੀਜ਼ ਥੱਲੇ ਦੀ ਤਰਫ ਜਾ ਰਹੀ ਔਰ ਲੋਕਾਂ ਦੇ ਨਜ਼ਦੀਕ ਸਾਰੇ ਵਿਕੇ ਔਰ ਮੁੱਕੇ ਨੇ, ਕੋਈ ਕਿਸੇ ਕੋ ਖੈਰ ਦੀ ਕੋਈ। ਤੇ ਤੁਹਾਡੇ ਤੁਹਾਡੇ ਖਿਆਲ ਦੇ ਚੋਈ ਸਾਹਿਬ ਕੋਈ ਨਿਆ ਬੰਦਾ ਇੱਕ ਅੱਜ ਕੱਲ੍ਹ ਬੜਾ ਮਤਲਬ ਹੋ ਰਿਹਾ ਕਰ ਦੋ ਦਿੱਲੀ ਗੱਲ ਅੱਜ ਮੇਰੇ ਪ੍ਰੋਗਰਾਮ ਦੀ ਆਏਗਾ, ਹੋ ਸਕਦਾ ਚੇਂਜ ਆਇਆ, ਆਵਾਮ ਨੂੰ ਬਹੁਤ ਜ਼ਿਆਦਾ ਤਵਕਕਾਤ ਨੇ ਕਿ ਚੇਂਜ ਆਉਣਾ ਚਾਹੀਦਾ ਔਰ ਆਏਗਾ, ਤੇ ਕੁਛ ਤੁਸੀਂ ਸਿਆਸੀ ਨਜ਼ਰੀਏ ਨਾਲ ਦੇਖਦੇ ਹੋ, ਯੂਥ ਨੂੰ ਵੀ ਜ਼ਿਹਨ 'ਚ ਰੱਖੇ ਚਾਹੀ ਸਾਹਿਬ ਨਹੀਂ ਯੂਥ ਇਸ ਵੇਲੇ ਇਮਰਾਨ ਖਾਨ ਨਾਲ ਚੱਲੇ। ਹਾਂਜੀ ਮੈਂ ਹੀ ਚਾਹ ਰਿਹਾ ਤੁਹਾਡੇ ਮੂੰਹ ਵੀ ਮੈਂ ਸੁਣਾ ਮਾਸ਼ਾਅੱਲਾ ਤੁਸੀਂ ਐਡੇ ਸੀਨੀਅਰ ਹੋ। ਨਹੀਂ ਨਹੀਂ ਇਸ ਵੇਲੇ ਯਾਨੀ ਮਤਲਬ ਆਈ ਹੈਵ ਮਾਈ ਓਨ ਰਿਜ਼ਰਵੇਸ਼ਨਸ, ਠੀਕ ਹੈ, ਲੇਕਿਨ ਮਤਲਬ ਅਗਰ ਮੈਨੂੰ ਪੁੱਛੋ ਤਾਂ ਮੈਂ ਹੋ ਸਕਦਾ ਇਮਰਾਨ ਖਾਨ ਨੂੰ ਵੋਟ ਨਾ ਦਿਆਂ। ਨਹੀਂ ਲੇਕਿਨ ਤੁਸੀਂ ਆਪਣਾ ਜਿਹੜੀ ਗਰਾਊਂਡ ਰਿਐਲਿਟੀਜ਼ ਨੇ ਜਿਹੜੀ ਗਰਾਊਂਡ ਰਿਐਲਿਟੀ ਐਕਟਿਵ ਕੰਡੀਸ਼ਨਸ ਨੇ ਉਹ ਇਹ ਦੱਸਦੀਆਂ ਪਈਆਂ ਨੇ ਕਿ ਪਾਕਿਸਤਾਨ ਦੇ ਵਿੱਚ ਇਮਰਾਨ ਖਾਨ ਦੀ ਕਿਆਦਤ 'ਚ ਪਾਕਿਸਤਾਨ ਤਹਿਰੀਕ ਇਨਸਾਫ ਇਸ ਵੇਲੇ ਇੱਕ ਪਾਪੂਲਰ ਔਰ ਪਾਵਰਫੁਲ ਪੋਲੀਟੀਕਲ ਐਂਟੀਟੀ ਦੇ ਤੌਰ 'ਤੇ ਮਰਜ ਕਰ। ਅੱਛਾ ਜੀ, ਐਂਡ ਉਹਨੂੰ ਸਪੀਅਰ ਹੈਡ ਕਰ ਰਹੀ ਹੈ ਨੌਜਵਾਨ ਨਸਲ। ਮੈਂ ਚੋਈ ਸਾਹਿਬ ਇੱਕ ਤਰਫ ਹੋਰ ਤੁਹਾਡਾ ਆਪਣਾ ਤੁਹਾਡਾ ਇੱਕ ਕਹਿ ਲਓ ਕਿ ਇੱਕ ਤੁਹਾਡੀ ਸੋਚ ਨੂੰ ਲਿਜਾਣਾ ਚਾਹਾਂਗਾ। ਤੁਸੀਂ ਸਮਝਦੇ ਹੋ ਕਿ ਐਂਡ ਆਫ ਦਾ ਡੇ ਜਿਹੜਾ ਹੁੰਦਾ ਜਿਹਨੂੰ ਕਹਿੰਦੇ ਨੇ ਜਜਮੈਂਟ ਡੇ, ਇਹ ਇਲੈਕਸ਼ਨ ਦਾ ਵੋਟਿੰਗ ਡੇ, ਉਹ ਉੱਧਰ ਨਤਾਇਜ ਕੁਝ ਮੁਖਤਲਿਫ ਹੁੰਦੇ ਨੇ। ਇਹ ਹੁਣ ਵੇਵ ਬਣ ਗਈ ਉਹਦੀ ਪੋਲੀਟੀਕਲ ਵੇਵ। ਅੱਛਾ, ਵੇਵ ਦਾ ਜਿਹੜਾ ਬੁਨਿਆਦੀ ਅਸੂਲ ਹੈ ਨਾ ਉਹ ਆਪਣਾ ਓਬਜੈਕਟਿਵ ਹਾਸਲ ਕੀਤੇ ਬਗੈਰ ਉਹ ਫਿਜ਼ਲ ਆਊਟ ਨਹੀਂ ਹੁੰਦਾ, ਰੁਕਦੀ ਨਹੀਂ, ਪੰਕਚਰ ਨਹੀਂ ਹੁੰਦਾ ਬਿਲਕੁਲ। ਇਹਨੇ ਹਿੱਟ ਕਰਨਾ ਹੀ ਕਰਨਾ ਟਾਰਗੇਟ, ਇਹਨੇ ਹਿੱਟ ਕਰਨਾ, ਜਿੰਨਾ ਡਿਲੇ ਹੋਵੇਗਾ ਇਲੈਕਸ਼ਨ ਜਾਂ ਜਿੰਨਾ ਉਹਨੂੰ ਰੋਕੋਗੇ ਲੋਕ ਹੋਰ ਪੱਕੇ ਹੁੰਦੇ ਜਾ ਰਹੇ, ਲੋਕ ਪੱਕੇ ਹੁੰਦੇ ਜਾ ਰਹੇ। ਤੁਸੀਂ ਹੁਣ ਵੇਖੀਏ ਗੱਲ ਜੀ, ਅਗਰ ਆਮ ਹੀ ਅਖਬਾਰ ਵੇਖੋ ਜਾਂ ਜਿਹੜੀਆਂ ਪੱਟੀਆਂ ਚੱਲਦੀਆਂ ਨੇ ਅੱਜ ਕੱਲ੍ਹ ਹੈਡਲਾਈਨ, ਉਹਦੇ 'ਚ ਅਗਰ ਦੇਖੋ ਜਾਂ ਤਾਂ ਲੋਕ ਤਹਿਰੀਕ ਇਨਸਾਫ 'ਚ ਸ਼ਾਮਿਲ ਹੋ ਰਹੇ ਜਾਂ ਮੁਸਲਿਮ ਲੀਗ ਨੂਨ 'ਚ, ਪੀਪਲਸ ਪਾਰਟੀ 'ਚ ਬਹੁਤ ਘੱਟ ਕੋਈ ਬੰਦਾ ਮੈਂ ਨਹੀਂ ਵੇਖਿਆ। ਅੱਛਾ, ਹਾਲਾਂਕਿ ਹਕੂਮਤ ਉਹਨਾਂ ਨੇ ਬਣਾਈ ਹੈ, ਸੈਨੇਟ ਦੇ ਵਿੱਚ ਉਹਨਾਂ ਦੀ ਅਕਸਰੀਅਤ ਹੋ ਗਈ, ਫਲਾਣਾ ਵੀ ਕੰਮ ਉਹਨਾਂ ਨੇ ਕਰ ਲਿਆ, ਬਟ ਹੈਵ ਯੂ ਐਵਰ ਸੀਨ ਇਹ ਨਿਊਜ਼ ਆਈਟਮ ਸੇਇੰਗ ਦੀ ਫਲਾਣਾ ਪੀਪਲਸ ਪਾਰਟੀ ਸ਼ਾਮਿਲ ਹੋ ਗਿਆ? ਬਿਲਕੁਲ ਠੀਕ ਹੈ, ਤੁਸੀਂ ਹਕੂਮਤ 'ਚ ਲੋਕ ਜਾਂਦੇ ਨੇ ਜਾਂਦੇ ਨੇ, ਇੱਥੇ ਹਕੂਮਤ ਦੀ ਪਾਰਟੀ ਛੱਡ ਕੇ ਐਮ ਐਨ ਏ ਐਮ ਪੀ ਅਸਤੀਫੇ ਛੱਡ ਕੇ ਔਰ ਕਾਇਮ ਪਾਰਟੀ ਉਹਨੂੰ ਛੱਡ ਕੇ ਤੇ ਜਿਹੜਾ ਜੋ ਮਤਲਬ ਕੀ ਪਤਾ ਕਿ ਤਹਿਰੀਕ ਇਨਸਾਫ ਨੂੰ ਕੀ ਮਿਲਣਾ ਜਿਹੜਾ ਤੁਸੀਂ ਪੁੱਛ ਰਹੇ ਹੋ। ਜੀ ਜੀ ਬਿਲਕੁਲ, ਲੇਕਿਨ ਜੋ ਟ੍ਰੈਂਡਸ ਨੇ ਨਾ ਜੀ ਜੀ, ਹੁਣੇ ਪਿੱਛੇ ਜੇ ਇਮਰਾਨ ਖਾਨ ਜ਼ਿਲ੍ਹਾ ਨਨਕਾਣਾ ਔਰ ਸ਼ੇਖੂਪੁਰਾ ਜੇ ਦਿਹਾਤ 'ਚ ਗਿਆ ਜੀ ਬਿਲਕੁਲ, ਕਿਸੇ 1000 ਬੰਦਾ ਦੀ ਕਿਸੇ ਉਹ ਕਹਿੰਦੇ 20,000 ਸੀ ਦਿਹਾਤ 'ਚ ਵੀ ਦਿਹਾਤ ਦੇ ਅੰਦਰ, ਤੂੰ ਮੈਸੇਜ ਉਹਦਾ ਜਾ ਰਿਹਾ, ਮੈਸੇਜ ਜਾ ਰਿਹਾ ਔਰ ਮੈਸੇਜ ਅਗਰ ਪੋਜ਼ਿਟਿਵ ਹੋਏ ਤਾਂ ਉਹਨੂੰ ਜਾਣਾ ਵੀ ਚਾਹੀਦਾ, ਉਹਦੇ ਹਰਜ ਨਹੀਂ ਹੋਣੀ। ਅਸੀਂ ਤਾਂ ਦੇਖੋ ਜੀ, ਮੈਂ ਤੁਹਾਨੂੰ ਕਹਿ ਰਿਹਾ ਕੋਈ ਆਧਾਰ ਖਾਣ ਦਾ ਤਾਂ ਕੋਈ ਮਕਸਦ ਨਹੀਂ। ਹੁਣ ਆਸਫ ਅਲੀ ਜ਼ਰਦਾਰੀ ਜਦੋਂ ਮੁਹਤਰਮਾ ਬੇਨਜ਼ੀਰ ਸ਼ਹੀਦ ਹੋਏ ਨੇ ਜੀ ਜੀ 27 ਦਸੰਬਰ ਤੋਂ ਬਾਅਦ, ਤਾਂ ਜਦੋਂ ਉੱਥੇ ਸਿੰਧ 'ਚ ਉਹਨਾਂ ਦੇ ਹੋ ਰਿਹਾ ਸੀ ਲੜਕਾਂ ਨੇ ਨੋਡੇਰੋ 'ਚ, ਤਾਂ ਉੱਥੇ ਹਮਲੇ ਸ਼ੁਰੂ ਹੋ ਗਏ ਸਨ ਪੰਜਾਬੀਆਂ 'ਤੇ, ਤਾਂ ਆਸਫ ਔਰ ਪੰਜਾਬ ਪਾਕਿਸਤਾਨ ਦੇ ਖਿਲਾਫ ਨਾਅਰੇ ਲਾਏ, ਉਹ ਆਸਫ ਅਲੀ ਜ਼ਰਦਾਰੀ ਸੀ ਜਿਹਨੇ ਕਿਹਾ ਪਾਕਿਸਤਾਨ ਖੱਪੇ ਯਾਨੀ ਹਮੇਂ ਪਾਕਿਸਤਾਨ ਚਾਹੀਏ, ਤਾਂ ਹਮਨੇ ਉਹਨਾਂ ਕੋ ਸਲਾਮ ਪੇਸ਼ ਕੀਆ। ਮਹਾਰਾਜ ਉਹ ਇਹ ਹੈ ਜੋ ਵੀ ਚੰਗੀ ਗੱਲ ਕਰੇ ਉਹਨੂੰ ਐਪਰੀਸ਼ੀਏਟ ਕਰੋ, ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਬਿਲਕੁਲ ਜੀ, ਜੋ ਵੀ ਚੰਗੀ ਗੱਲ ਕਰੇ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਮੈਂ ਵੀ ਚੰਗੀ ਗੱਲ ਕਰਾਂ, ਕੁਝ ਕਰੋ ਨਾ, ਬ੍ਰੇਕ ਲਓ, ਇਹ ਤੇ ਬ੍ਰੇਕ ਲੈਣਾ ਚਾਹ ਰਿਹਾ, ਮਜਬੂਰੀ ਹੈ ਸ਼ਾਇਦ।
ਪਲੀਜ਼ ਟੇਕ ਅ ਬ੍ਰੇਕ ਔਰ ਬ੍ਰੇਕ ਤੋਂ ਬਾਅਦ ਸਿਆਸੀ ਜਿਹੜੀ ਗੱਲਾਂ ਨੇ ਇਹਦੇ 'ਤੇ ਮਜ਼ੀਦ ਗੱਲ ਕਰਾਂਗੇ। ਸਾਡੇ ਨਾਲ ਚੋਇਸ ਸਾਹਿਬ ਮੌਜੂਦ ਨੇ, ਤੁਸੀਂ ਵੀ ਕਿਧਰ ਨਾ ਜਾਓ, ਆਪਣਾ ਚਾਹ ਚਾਹ ਪੀਓ ਅਤੇ ਚਾਹ ਪੀਣ ਤੋਂ ਬਾਅਦ ਗਰਮਾ ਗਰਮ ਚਾਹ ਪੀਓ, ਕਿਉਂਕਿ ਗਰਮਾ ਗਰਮ ਗੱਲਾਂ ਹੋਣ ਵਾਲੀਆਂ ਹਾਲੇ। ਸ਼ਰੀ ਪਲੀਜ਼ ਟੇਕ ਲੱਸੀ ਪੀਂਦੇ ਨੇ, ਉਹ ਕੀ ਕਰਨ, ਉਹ ਲੱਸੀ ਪੀ ਲੈਣ, ਲੱਸੀ ਪੀਂਦੇ ਉਹਨੇ ਸੋਹਣੇ ਨਹੀਂ ਸੌਂਦੇ ਆ, ਤੁਹਾਡੀ ਗੱਲ ਸੁਣ ਕੇ। ویلکم بیک ناظرین، چوئی صاحب ساڈے نال موجود نے اور میری خواہش ہے، پرسنلی چوئی صاحب خواہش ہے کہ میں ایک سوال پوچھاں۔ بڑے بڑے ماشاء اللہ نامی گرامی لوگوں نال تسی ملے ہو اور گفتگو کیتی ہے، پرسنلی تسی انہاں دے نال کئی نال ملے ہو، یعنی تسی کی سمجھتے ہو کہ تانوں اوکھا ٹائم کس نال زیادہ ملے، جیسے تسی بڑے سیدھے بھی ہو گئے ہو، کیونکہ میرے کو بھی کچھ ساڈے کو بھی خبریں تھوڑی جنیاں نہیں ہیں کہ تسی اوکھے بھی ہو جاندے ہو، کیونکہ تھوڑے اندر اس ملک دی بہت بے پناہ پیار ہے۔ نہیں سارے نے وہ بھی محبت وطن ہے، جنہاں نال اوکھے ہو، اس دا ڈفرنس آف اوپینین ہے۔ اچھا بندہ دیکھو نا، ناؤ آئی ایم ان 60th ایئر آف لائف، ماشاء اللہ، تو وہ دے وچ پھر بے شمار چیزاں نے، اگر مینوں ہن دوبارہ کرنا پڑے تو میں نہیں کراں گا۔ صحیح کہہ رہے ہو۔ ہن اگلے دن میاں نواز شریف جڑے نے 8-10 بندے نوں لے کے بیٹھے سن جی، تو ایک دوسرے چینل دے ایک چھوٹے جس طرح تہاڈے نال زندگی ہے نا جی، اونوں کہندے نے کہ بھائی او تے میں بڑا تہاڈے پروگرام تے بڑا خوش ہاں، میاں نواز شریف صاحب نے جی کیا کہ تسی لوکاں دی بےزتی نہیں کردے۔ اچھا اچھا صحیح گل، اور بھی سن اینکر، میں بھی اتنے بیٹھا تھا غلطی نہ، ہاں پھر وہ میاں نے میرے وال ویکھیا، میں کہ میں تو روز بڑی بےزتی کرنا، کہ نہیں تھی کرتے تو نہیں پر تھی پہلے بہت کیتی ہے جی، وہ بھول دی تو مطلب ہے وہ چلتا رہتا ہے بالکل، لیکن وہ لوگ غصے چ بھی آ جاتے ہیں، چاہ رہے ہر انسان کا ایک اپنا پہلو ہے، پھر سیاست سے تمہیں پتا ہے بہت سی ایسی چیزیں، کہ انہوں نے جہاں پازیٹیو چیزاں نے نا جی، جس طرح تھی گفتگو کر رہے ہو، مطلب ہے تھوڑے اندر ਤੁਸੀਂ ਆਪਣੇ ਵਾਲਦ ਸਾਹਿਬ ਦਾ ਆਪਣਾ ਜ਼ਿਕਰ ਵੀ ਕਰਦੇ ਹੋ ਔਰ ਖੁਸ਼ ਹੋ ਕੇ ਅੱਲਾ ਦੇ ਜੀ ਬੇਸ਼ੱਕ ਬੰਦੇ ਔਰ ਬੰਦਗੀ 'ਚ ਖੁਸ਼ ਹੋ ਜੀ ਬੇਸ਼ੱਕ ਔਰ ਅੱਲਾ ਕਬੂਲ ਕਰੇ ਆਮੀਨ ਆਮੀਨ। ਹੈਵਿੰਗ ਸੈਡ ਦਿਸ, ਉਹ ਹੈ ਕਿ ਫਿਰ ਸਾਡੇ 'ਚ ਇਹ ਵੀ ਆ ਗਿਆ ਕਿ ਬਈ ਜਿਹੜੇ ਲੋਕ ਨੇ ਉਹਨਾਂ ਨੂੰ ਉਹਨਾਂ ਦੇ ਪੋਜ਼ੀਟਿਵ ਪਹਿਲੂ, ਮਸਲਨ ਨਵਾਜ਼ ਸ਼ਰੀਫ ਹੈ ਬੜੇ ਮਜ਼ਬੂਤ ਇਰਾਦੇ ਦਾ ਮਾਲਕ, ਕਿਆ ਬਾਤ, ਡਿਟਰਮੀਨੇਸ਼ਨ ਬੜੀ ਉਹਦੇ 'ਚ, ਮਤਲਬ ਉਹਨੇ ਫੈਸਲਾ ਕਰ ਲੈਣਾ ਕਿ ਬਾਬਰ ਸਾਹਿਬ ਨੂੰ ਮੈਂ ਸਵੇਰੇ ਯਾਨੀ ਫਰਜ਼ ਕਰੋ ਚੀਫ ਸੈਕਟਰੀ ਲਾਉਣਾ, although you are not in the raan bilkul theek, unne subah laga dena, sahi gal, khawateen nu kuch nahi banande ho ji, nahi khawateen nu party ch nahi lende, unne bada banande ne, bevku vi banande ne, acha main personally na main acha choi sahab yani main gal kiti choi sahab main guzarish karan ke mera na waise shuru to koi na politics se shauk nahi reha kadi vi, lekin waise dil karida vekh leida hai میاں صاحب نو بھی دیکھا ماشاء اللہ بڑے گریسفل پرسنالٹی نے، شہباز صاحب بڑے اچھے کام کر رہے ہیں پنجاب کے حوالے، جب کوئی پازیٹیو کام کرتے ہیں خوشی بھی ہوتی ہے ماشاء اللہ، ڈینگی کے حوالے بھی بہت انہوں نے کر کے دکھایا ہے۔ ہوں یقین کرو تھی، میں ایسے پنڈا چ بھی شوٹنگ کرنا، ظاہر ہے میری فیلڈ ہے چوئی صاحب، انہیں پنڈا چ بھی لوگوں کو پتا ہے کہ اسی پانی نو ہوں ٹکنا ہے، اویئرنیس ہو گئی، اویئرنیس دیتی ہے کہ اسی ڈینگی کو شام دے کے کی کرنا ہے، ایویں منڈے تیل مل رہے سن اپنے اتنے شہباز شریف ہے بڑا، مطلب ہے ایک مٹیریل سکینڈل کوئی نہیں ہوتا جی، اس بعد ایبل ہے ایجوکیٹلی یعنی چیزاں کا پیچھا کرتا ہے، اگریسولی رزلٹس دینا چاہتا ہے، سارا کچھ کرتا ہے، وہ علیحدہ گل لمبی کہانی ہو جاتی ہے، لیکن وہ پھر ایک زرداری ہے، وہ بڑی لمبی انہیں پی کٹی ہے، کئی سال جیلوں سے کٹے ہیں، نو ڈاؤٹ ہے۔ بے نظیر بھٹو اِسی قریبوں دیکھنے کا پہلے مخالفت بڑی وہی کی، انہیں کہ میری گورنمنٹ جی غلام سن تو وہ اخبار نے ڈے دیتی کئی دفعہ کیا، لیکن جدو پھر تعلقات اچھے تو اس بڑا کراسپ بڑی انڈرسٹینڈ، یعنی 16 صفحے ایک دفعہ میں دیتے لکھ کے، اچھا ایک دفعہ پڑھے تو جو وہ لیا سی انہیں اس طرح ڈکٹیٹ کیا کہ جی لگتا ہے کہ چیز دی آتر، یہ جو ایجوکیشن گراسپ جو ہے نا چیزاں دا بالکل فورن تہ تک پہنچنا بڑی کوالٹی سن، وہ پک اور بڑے دل دی، بڑے دل بڑے ظرف دے، ہاں میں تمہیں دساں کہ یعنی بے نظیر بھٹو جڑی سی وٹ
ਮੈਂ ਹੁਣ ਤੋਂ ਫੌਤ ਹੋ ਗਈ ਅਸੀਂ ਵੀ ਉਹਦਾ ਯਾਨੀ ਉਹਦੀ ਵੀ ਬੜੀ ਮੁਖਾਲਫਤ ਮੈਂ ਕੀਤੀ ਉਹਦੇ ਵਾਲਦ ਦਾ ਮੈਂ ਤੁਹਾਨੂੰ ਦੱਸਿਆ ਕਿ ਵੀ ਨਹੀਂ ਪ੍ਰਾਈਵੇਟਲੀ ਦੱਸੀ ਸੀ ਗੱਲ ਤੁਹਾਨੂੰ ਉਹਦੀ ਫਾਂਸੀ ਦੀ ਵੀ ਖਬਰ ਮੈਂ ਹੀ ਚਾਰ ਦਿਨ ਪਹਿਲੇ ਤੁਸੀਂ ਛਾਪੀ ਅਤੇ ਉਸ ਤੋਂ ਬਾਅਦ ਜ਼ਿਆਉਲ ਲੱਕ ਨਾਲ ਮੇਰਾ ਬਹੁਤ ਕਰੀਬੀ ਤਾਲਕ ਸੀ ਉਹਨਾਂ ਦਾ ਹੁਣ ਉਹ ਕਹਿੰਦੇ ਕਿ ਕੀ ਬਈ ਤੇਰਾ ਪਿਓ ਮਾਰਿਆ ਯਾਨੀ ਉਹਦਾ ਤਾਂ ਵਾਲਦ ਵਾਕਈ ਫਾਂਸੀ ਚੜਾਇਆ ਸੀ ਨਾ ਜ਼ਿਆਦਾ ਲੇਕਿਨ ਇੰਨੇ ਵੱਡੇ ਜ਼ਰਫ ਦੀ ਸੀ ਕਿ ਜਦੋਂ ਵੀ ਮੈਂ ਜਾਂਦਾ ਸਾਂ ਤਾਂ ਉਹ ਜ਼ਿਆਉਲ ਲੱਕ ਹਾਲਾਂਕਿ ਸ਼ੀ ਵਾਜ ਵਿਦ ਇਨ ਆਰ ਰਾਈਟ ਟੂ ਅਪੋਜ਼ ਹਿਮ ਯਾਨੀ ਉਹਦੀ ਗਾਲੀ ਗਲੋਜ ਕਰੇ ਜੋ ਮਰਜ਼ੀ ਕਰੇ ਜੋ ਮਰਜ਼ੀ ਲੇਕਿਨ ਉਹਨੇ ਕਿਹਾ ਚੌਈ ਸਾਹਿਬ ਦੇ ਦੋਸਤ ਸਨ ਮੈਂ ਨਹੀਂ ਕੁਛ ਕਹਿਣਾ ਬੜੀ ਗੱਲ ਇਹ ਬਾਤ ਬੜਾ ਦਿਲ ਉਸਕਾ ਥਾ ਬਿਲਕੁਲ ਔਰ ਯਾਨੀ ਉਹ ਕੀਨਾ ਪਰਵਰ ਨਹੀਂ ਸੀ ਇੰਤਕਾਮੀ ਨਹੀਂ ਸੀ ਨਹੀਂ ਇੰਤਕਾਮੀ ਫਾਰੂਕ ਲਗਾਰੀ ਥੇ ਬਹੁਤ ਜ਼ਬਰਦਸਤ ਇਨਸਾਈਕਲੋਪੀਡੀਆ ਜੈਸੇ ਹੋਤਾ ਨਾ ਚਲਤਾ ਫਿਰਦਾ ਜ਼ਰਾਤ ਇਕਾਨਮੀ ਹਰ ਚੀਜ਼ ਪਰ ਯਾਨੀ ਕਲੀਅਰ ਹੈਂਡਡ ਕਲੀਨ ਹੈਂਡਡ ਮੈਨੂੰ ਕਿਹਾ ਮੈਂ ਸਭ ਕਾ ਆਪਕੋ ਯਾਨੀ ਬਤਾ ਸਕਤਾ ਹੂੰ ਕਿ ਵੀ ਪਾਕਿਸਤਾਨ ਜੋ ਹੈ ਉਨਕੇ ਜੋ ਪੋਜ਼ੀਟਿਵ ਪੁਆਇੰਟਸ ਯੇ ਇਮਰਾਨ ਖਾਨ ਜੋ ਹੈ ਯੇ ਮਟੀਰੀਅਲੀ ਕਰਪਟ ਨਹੀਂ ਹੈ ਯਾਨੀ ਦੇਖੇ ਨਾ ਔਰ ਸਕਸੈਸ ਸਟੋਰੀ ਹੈ ਨੈਸ਼ਨਲ ਹੀਰੋ ਹੈ ਇੰਟਰਨੈਸ਼ਨਲ ਹੀਰੋ ਨਹੀਂ ਬੜੀ ਵੱਡੀ ਗੱਲ ਹੈ ਨੈਸ਼ਨਲ ਹੀਰੋ ਬੜੀ ਵੱਡੀ ਇਹ ਇਸ ਤਰ੍ਹਾਂ ਹੀ ਹੈ ਮੈਨੂੰ ਤੇ ਪੀਪਲਸ ਪਾਰਟੀ ਹੈ ਬਹੁਤ ਬੜੀ ਬਹੁਤ ਬੜੀ ਤਾਕਤ ਹੈ ਆਵਾਮ ਜੋ ਗਰੀਬ ਲੋਕਾਂ ਦੀ ਆਵਾਜ਼ ਅੱਛਾ ਚੋਈ ਸਾਹਿਬ ਤੁਹਾਡੀ ਗੱਲਾਂ ਤੋਂ ਜਿਹੜਾ ਮਹਿਸੂਸ ਹੋ ਰਿਹਾ ਤੁਸੀਂ ਮਾਸ਼ਾਅੱਲਾ ਐਡਾ ਲੰਬਾ ਅਰਸਾ ਇਹਨਾਂ ਲੋਕਾਂ ਨਾਲ ਹੀ ਗੁਜ਼ਾਰਿਆ ਹੈ ਮਤਲਬ ਸਾਡੀ ਫੀਲਡ ਹੈ ਨਾ ਸਿਆਸਤ ਆਪ ਕਦੀ ਆਉਣ ਦਾ ਸ਼ੌਕ ਨਹੀਂ ਹੋਇਆ ਸਿਆਸਤ 'ਚ ਇਹ ਪਹਿਲੇ ਰਿਹਾ ਮੌਕੇ ਵੀ ਮਿਲਣ ਤੁਹਾਨੂੰ ਅਗਰ ਮੇਰੇ ਕੋਲ ਸਿਆਸਤ ਨੂੰ ਸਮਝ ਗਏ ਮੇਰੇ ਕੋਲ ਜਿਹੜੀ ਏਜੰਸੀ ਹੈ ਨਾ ਮੇਰੀ ਆਪਣੀ ਜਿਹੜੀ ਏਜੰਸੀ ਉਹਨੇ ਮੈਨੂੰ ਦੱਸਿਆ ਤੁਹਾਨੂੰ ਪਤਾ ਮੇਰੀ ਏਜੰਸੀ ਇੱਥੋਂ ਹੀ ਕਮਰੇ ਦੇ ਅੰਦਰ ਬੈਠੀ ਹੈ ਤੁਹਾਡੀ ਜਿੰਨੀ ਦੇ ਨੌਲੇਜ ਨਹੀਂ ਹੈ ਤੁਹਾਨੂੰ ਸਿਆਸਤ ਤੋਂ ਵੀ ਬੜੀ ਆਫਰ ਹੋਈਆਂ ਲੇਕਿਨ ਤੁਸੀਂ ਰਿਫਿਊਜ਼ ਕੀਤਾ ਚੋਈ ਸਾਹਿਬ ਨਹੀਂ ਮੈਂ ਇਸ ਲਈ ਕਿ ਉਹ ਫਿਰ ਜਿਹੜਾ ਹੁਣ ਅਸੀਂ ਕੰਮ ਕਰ ਰਹੇ ਨਾ ਇਹ ਹੀ ਕਾਫੀ ਲੇਕਿਨ ਉੱਥੇ ਤੁਸੀਂ ਨਹੀਂ ਮਤਲਬ ਤੁਸੀਂ ਆਪਣੇ ਕੰਮ ਨਾਲ ਆਪਣੇ ਨਹੀਂ ਉਹ ਕਰ ਨਹੀਂ ਸਕਦੇ ਅੱਛਾ ਦੇਖੋ ਨਾ ਡਿਪਲੋਮੈਟ ਸ਼ਬਾਸ਼ੀ ਦੀ ਗੱਲ ਹੀ ਕਰ ਲਓ ਠੀਕ ਹੈ ਰੀਸੈਂਟਲੀ ਮਤਲਬ ਹੀ ਹੈਜ਼ ਬੀਨ ਵੈਰੀ ਕਾਈਂਡ ਟੂ ਮੀ ਯਾਨੀ ਲੈਟ ਮੀ ਟੈਲ ਯੂ ਇਨ ਵਿਚ ਮਤਲਬ ਤਾਲੁਕਾ ਦੇ ਹਿਸਾਬ ਨਾਲ ਅਗਰ ਮੈਂ ਨਹੀਂ ਫੋਨ ਕੀਤਾ ਨਾ ਤਾਂ ਉਹਨੇ ਆਪ ਕਰ ਲਿਆ ਅੱਛਾ ਯਾਨੀ ਦੋ ਚਾਰ ਪੰਜ ਦਿਨ ਬਾਅਦ ਕੋਈ ਨਾ ਕੋਈ ਇਹ ਤਾਂ ਬੜਾ ਪਾਉਂਦੇ ਉਹਨਾਂ ਦਾ ਯਾਨੀ ਮੈਂ ਹਕੂਮਤ ਤਾਂ ਹੈ ਨਾ ਜੀ ਸਹੀ ਗੱਲ ਹੈਵਿੰਗ ਸੈਡ ਦਿਸ ਮੈਂ ਕਿਹਾ ਜੀ ਯੂ ਆਰ ਵੈਰੀ ਕਾਈਂਡ ਟੂ ਮੀ ਤਾਂ ਕਹਿੰਦਾ ਨਹੀਂ ਤੁਸੀਂ ਜ਼ਿਆਦਾ ਮੇਰੀ ਮਦਦ ਕੀਤੀ ਹੈ ਠੀਕ ਹੈ ਮੈਂ ਕਿਹਾ ਬਟ ਇਟ ਇਜ਼ ਨਾਟ ਟੇਕਿੰਗ ਅਸ ਐਨੀ ਵੇ ਕੀ ਮਤਲਬ ਜਿਸ ਤਰ੍ਹਾਂ ਉਹਨਾਂ ਦਾ ਹੈ ਨਾ ਤੇਜ਼ੀ ਦਾ ਮੈਂ ਜੋ ਵੀ ਮੈਂ ਕਹਿੰਦਾ ਤੁਸੀਂ ਇੱਧਰੋਂ ਸੁਣਦੇ ਉੱਧਰੋਂ ਕੱਢ ਦਿੰਦੇ ਮੁਲਕ ਨੂੰ ਜਾਂ ਸੂਬੇ ਨੂੰ ਜਾਂ ਆਵਾਮ ਨੂੰ ਕੀ ਫਾਇਦਾ ਹੋਇਆ ਸਰ ਇਹ ਜਿਹੜੀ ਗੱਲ ਹੈ ਨਾ ਕਿ ਬਈ ਜਿਹੜਾ ਕਰਨਾ ਚਾਹੀਦਾ ਕੰਮ ਉਹ ਹੋ ਨਹੀਂ ਰਿਹਾ ਜੀ ਫਾਇਦਾ ਨਹੀਂ ਹੈ ਨਾ ਉੱਥੇ ਦੁਮ ਚਲਾ ਲਾ ਕੇ ਇੱਕ ਝੱਗਾ ਲਾ ਲਓ ਜਾਂ ਇੱਕ ਦਫ਼ਤਰ 'ਚ ਬਹਿ ਜਾਓ ਜਾਂ ਮਰਾਤ ਲੈ ਲਓ ਉਹਦੇ ਨਾਲ ਕੀ ਤੁਸੀਂ ਅਚੀਵ ਕਰੋਗੇ ਪਹਿਲੇ ਤੈਅ ਹੋ ਜਾਏ ਨਾ ਪਹਿਲੇ ਤੈਅ ਹੋ ਜਾਏ ਤੁਸੀਂ ਹੁਣ ਇਹ ਪ੍ਰੋਗਰਾਮ ਕਰ ਰਹੇ ਹੋ ਨਾ ਤਾਂ ਤੁਹਾਨੂੰ ਪਤਾ ਕਿ ਯਾਰ ਇਹ ਮੁਲਕ ਦੀ ਕੌਮ ਦੀ ਆਵਾਮ ਦੀ ਕੋਈ ਉਹਨਾਂ ਨੂੰ ਅਵੇਅਰ ਕਰੀਏ ਕੋਈ ਹਲਕਾ ਫੁਲਕਾ ਗੱਲਾਂ ਵਿੱਚ ਕੋਈ ਹੋ ਜਾਏ ਬਿਲਕੁਲ ਅਤੇ ਲੇਕਿਨ ਯਾਨੀ ਅਗਰ ਉਹ ਮਕਸਦ ਹੀ ਨਹੀਂ ਹੈ ਤਾਂ ਫਿਰ ਫਾਇਦਾ ਕੀ ਅੱਛਾ ਕੋਈ ਸਾਹਿਬ ਨੇ ਇੰਨਾ ਲੰਬਾ ਲਿਖਿਆ ਸਭ ਕੁਛ ਕੀਤਾ ਸਾਡੇ 'ਤੇ ਨਹੀਂ ਲਿਖਿਆ ਸਾਡੇ ਤੋਂ ਮੁਰਾਦ ਸ਼ੋਅ ਬਿਜ਼ਨਸ 'ਤੇ ਨੂੰ ਤੁਸੀਂ ਨਹੀਂ ਸ਼ੋਅ ਬਿਜ਼ਨਸ ਸਿਆਸਤ ਤੋਂ ਟਾਈਮ ਹੀ ਨਹੀਂ ਮਿਲਦਾ ਤੁਸੀਂ ਇੱਧਰ ਨੇੜੇ ਨਹੀਂ ਆਏ ਤੁਸੀਂ ਕਿਹਾ ਅਸੀਂ ਤੁਹਾਡੇ ਜਿਹੜੇ ਮਤਲਬ ਬੜੇ ਮੁਤਾ ਮੁੱਦਾ ਅੱਛਾ ਯਾਨੀ ਅੱਛਾ ਕੰਮ ਕਰਦੇ ਨੇ ਲੇਕਿਨ ਤੁਹਾਨੂੰ ਤਾਂ ਆਪਣਾ ਪਟਾ ਹੀ ਬਿਠਾ ਅੱਜ ਤੱਕ ਬਿਲਕੁਲ ਸਹੀ ਉਹ ਤੋਂ ਯਾਨੀ ਫਿਲਮ ਇੰਡਸਟਰੀ ਦੀ ਗੱਲ ਕਰ ਰਹੇ ਹੋ ਸੀ ਹਾਂਜੀ ਬਿਲਕੁਲ ਠੀਕ ਕੋਈ ਸਭ ਮਰਜ ਕਰ ਦਿੱਤੀ ਆਪਣੀ ਇੰਡਸਟਰੀ ਇੰਡੀਅਨ ਇੰਡਸਟਰੀ 'ਚ ਬਿਲਕੁਲ ਜੀ ਅਜੇ ਵੀ ਇੱਥੇ ਕੋਈ ਟੈਲੈਂਟ ਦੀ ਕਮੀ ਨਹੀਂ ਹੈ ਟੈਲੈਂਟ ਇੱਥੋਂ ਦਾ ਸਿੰਗਰ ਇੱਥੋਂ ਦਾ ਰਾਈਟਰ ਇੱਥੋਂ ਦਾ ਮਿਊਜ਼ੀਸ਼ੀਅਨ ਐਕਟਰ ਐਕਟਰ ਉਹਨਾਂ ਦੀ ਅੰਗਰੇਜ਼ੀ ਦਾ ਮਜ਼ਾਕ ਜਿੰਨਾ ਮਰਜ਼ੀ ਉਡਾਉਂਦੇ ਰਹੋ ਲੇਕਿਨ ਸਟਿਲ ਦੇ ਹੈਵ ਮੇਡ ਦੇਅਰ ਮਾਰਕ ਔਰ ਇੰਡੀਆ 'ਚ ਵੀ ਐਲਸਵੇਅਰ ਵੀ ਵੀ ਆਰ ਵੈਰੀ ਪ੍ਰਾਊਡ ਆਫ ਆਵਰ ਆਰਟਿਸਟ ਬਿਲਕੁਲ ਇੰਕਲੂਡਿੰਗ ਸਿਟਿੰਗ ਨੈਕਸਟ ਟੂ ਮੀ ਲੇਕਿਨ ਗੱਲ ਤਾਂ ਇਹ ਵੀ ਕਿ ਬਈ ਉਹ ਤੁਸੀਂ ਇੱਥੇ ਕਾਰਖਾਨਾ ਹੀ ਬੰਦ ਕਰ ਦਿੱਤਾ ਸੀ ਬਿਲਕੁਲ ਦੁਰਸਤ ਯਾਨੀ ਹੁਣੇ ਵੀ ਮੈਂ ਸਮਝਦਾ ਕਿ ਬਹੁਤ ਇੱਥੇ ਗੁੰਜਾਇਸ਼ ਹੈ ਅੱਛੇ ਅੱਛੇ ਡਰਾਮਿਆਂ ਦੀ ਅੱਛੇ ਅੱਛੇ ਔਰ ਫਿਰ ਜਿਹੜਾ ਸਾਡਾ ਫੋਕ ਹੈ ਫਿਰ ਸਾਡਾ ਬੜਾ ਰਿਚ ਮਿਊਜ਼ਿਕ ਹੈ ਹਾਂ ਔਰ ਜਿਹੜਾ ਸਾਡਾ ਰੂਹਾਨੀ ਪੈਗਾਮ ਨੇ ਬੁੱਲੇ ਸ਼ਾਹ ਹੋਣ ਜਾਂ ਸ਼ਾਹ ਅਬਦੁਲ ਲਤੀਫ ਬਟਾਈ ਨੇ ਜਾਂ ਦੂਸਰੇ ਨੇ ਜੀ ਬਿਲਕੁਲ ਕਿਆ ਬਾਤ ਹੈ ਕਿਆ ਬਾਤ ਹੈ ਔਰ ਅਜੇ ਵੀ ਦੇਖੋ ਸਾਰੀ ਦੁਨੀਆਂ 'ਚ ਬੁੱਲੇ ਸ਼ਾਹ ਹੀ ਗੂੰਜ ਰਿਹਾ ਬੁੱਲੇ ਸ਼ਾਹ ਹੀ ਗੂੰਜ ਰਿਹਾ ਬਿਲਕੁਲ ਅਤੇ ਮੈਨੂੰ ਲੱਗ ਰਿਹਾ ਤੁਹਾਡੀ ਜਿਹੜੀ ਪੰਜਾਬੀ ਹੈ ਹਾਂਜੀ ਯਾਨੀ ਅਗਰ ਕਿਸੇ ਨੇ ਓਵਰ ਨਾਈਟ ਕੁਛ ਅਚੀਵ ਕੀਤਾ ਨਾ ਜੀ ਇੰਡੀਆ ਹੋਏ ਜਾਂ ਪਾਕਿਸਤਾਨ ਹੋਏ ਜੀ ਤੁਹਾਡੀ ਫੀਲਡ ਹੈ ਵੈਸੇ
تو پنجابی دے ذریعے ہی اگے گیا بالکل اور ٹھیک بالکل تسی درست فرمایا انہاں دی گلاں تو اندازہ ہو رہے انہاں نو شعر و شاعری دے بہت زیادہ نزدیک ہے کہنے بلے شاہ دے مطلب شعر و شاعری فیورٹ بھی کوئی رہے نہیں مطلب نہیں پنجابی دا میرا ہے اچھا جی ہو جائے پھر کوئی ایک آدھ دسوں تسی سناؤ نہیں میں تے بچاواں تہاڈا مینوں تسی نہیں ازماڑا میں جانا چوہدری صاحب دے منہ چ کوئی آئے کوئی پنجابی دا کوئی دل دے نیڑے نیڑے کوئی نہیں مطلب وہ بابے بلے شاہ دیکھو جی تھی محنت ریاضت نو جڑا بہت دتا ہے بلیا منزلہ انہاں پائیاں بلیا منزلہ انہاں پائیاں جنہ ہڈ بال کے سیکے جنہ ہڈ بال کے سیکے جنہوں نے اتنی زیادہ محنت کی کہ ہڈیاں جلا کے پھر انہوں نے بالکل لیا یہ مزید ترجمہ سی انہوں نے بات چیز دسانگے کیونکہ نہیں نہیں دس نہیں بلکہ بریک چیز دسانگے چاہی سے بریک تے جا رہے ہیں انہوں نے بڑا ڈیٹیل اسی سمجھانا کہ زندگی میں ہوتا مطلب انہوں نے پتہ لگ گیا تو انہوں نہیں لگ رہا نہیں میں نے بہتا لگ گیا تجھے صرف گلہ دا کھٹیا کھانا چاہتے ہو میں نے تو نسلا چاہتے بریک لینے ہیں جی بریک تو بعد چوئی سا میرے والی ہو رہے ہیں اس سے پہلے میں نے کوئی سیاست دان سمجھن بریک لینے ہیں تو بریک تو بعد تاری خدمت دوبارہ حاضر ہونے ہیں پلیز ٹیک ا بریک ویلکم بیک ناظرین ہنس میں احساس تو رہی ہے کیونکہ اسی بات چ بہت ساری گلیں لگی ہیں ایسا خیر ہوں آ گیا ایک گیم کا ٹائم مطلب ریپڈ فائر تو گلیں تو پہلے بھی سچیاں سچیاں کر رہے ہیں تو ہوں بہت زیادہ سچیاں ہو رہی ہیں سچیاں چوئی سا کیونکہ انہاں دے وچ مزید سچیاں یعنی ایتھے جڑی مزید نہیں ہور سچیاں چلو اچھا جی پہلا سوال میں تہاڈے نال کرن لگا اچھا جی تانوں میں کر لواں چلو کر چلو مہربانی جی تانوں ایک دن دی حکومت دتی جائے جے اللہ دے ہی دے ایک دن دی حکومت میں ایک دن دی کی کرنی تے چلو ساڈے پروگرام لئی نا ایک دفعہ آئی گئی تسی کیڑی چیز ٹھیک کرو گے لا اینڈ آرڈر معیشت یا ریلوے میں پہلے لا اینڈ آرڈر لا اینڈ آرڈر وہ ٹھیک ہو گیا تے آپو آپ ہی کیا بات کوئی صاحب لا جی دوسرا سوال انٹرویوز تے مطلب کام میں تہاڈا کرنا اور انٹرویوز ہی کرتے ہو کیڑا ایسا سیاستدان مطلب ہوندا نا ایک ادھا کوئی بندہ ہوندا انٹرویو کردے وقت سوچدا ہے کہ میں کل اندا انٹرویو بہت زیادہ پریشان ہونا یا ٹینس ہونا جی کہ میں جا رہا ہاں تے میں کوئی ہوم ورک کر لاں اوندے اُتے یا میں کوئی سوچ لواں کہ میں کی پوچھنا ہے کی نہیں پوچھنا نواز شریف آصف علی زرداری یا پھر جاوید ہاشمی نہیں کی مطلب پریشان ہوں گا میں اور زیادہ کر لو گے ان کے بارے جو زیادہ کوئی ہوم ورک کر لو گے یا جان لو گے کہ میں کل کی گلا پوچھنی ہے یا کی سوال کراں گا نہیں کیونکہ جس طرح تہاڈا ہے نا شو بز دے وچ تانوں اپ ہی پتہ ہے کہ کی کرنا ہے یہ پولیٹکس کیونکہ ایک عمر گزر گئی ہے لمبا عرصہ ہے 35-40 سال آئی ڈونٹ ہیو ٹو ڈو اینی ہوم ورک ریگارڈنگ آل دیز جینٹل مین ہر بندے دے گلوکار پسند ہوندے نے میوزک نال تسی پیار رکھتے ہو بہت زیادہ مینوں پتہ چل گیا ہے اتھے بھی تانوں تین چوائسن نے مطلب کدا گانا تسی زیادہ پسند کرو گے مہندی حسن صاحب جگجیت انڈیا تو یا نور جہاں صاحبہ اتھے ہن چوائس کرنا مشکل چوائس کرنا ہے نا اے تے آسان اے تے ایک نام لینا ہے تے مشکل نور جہاں سنیا تسی بہت تے غزل گائکی چے ویسے تے تہاڈا نور جی مہدی حسن دا کوئی جواب اچھا میں کہا کہ وہ یعنی فیلڈ انہاں دی ڈیفرنٹ تھی بالکل جگجیت سنگھ دی بھی بڑا اپنا سی فوت ہو گیا ہن میرا سنیا تسی بھی بالکل وہ بھی فوت ہو گئے نے جگجیت نو بھی تسی سنیا تے چوئی سب ٹائم نکل اندا ہے میوزک کو نہیں یہ کرنا پیندا ہے اچھا مر جائے گا زندگی جڑی ہے نا ساری چیزاں دا او دا رنگ ہے نا زندگی مختلف چیزاں نال عبارت ہے عبارت ہے بالکل جی تسی زندگی دے تے بڑا نام زندگی ہے جی میں اپنا نام بدل لوں ایسا سوچ لوں ہاں بالکل تے گل ہے کہ او بڑی اچھی گل تسی کیتی کہ بعض اوقات تسی اے دا مطلب ہے تسی فیل کردے ہو کہ نہیں ہن میں ذرا موسیقی بھی سننی ہے تو اس ٹائم ساری سیاست ہے گلاں ساریاں پرے ہوندیاں نے ریلیکس کردے ہو تسی لوئی چوہ صاحب اگر الیکشن لڑن دا موقع آ گیا ایک ٹائم چ تین چار پارٹیاں تانوں بازت پی ہیں جی ساری پارٹی تو لڑو ساری پارٹی تو لڑنا تسی کن دی ٹکٹ تے لڑو گے پی پی
ਜਾਂ ਫਿਰ ਪੀਟੀਆਈ ਜਾਂ ਫਿਰ ਪੀਐਮਐਲਐਨ? ਮੈਨੂੰ ਮਾਫੀ ਰੱਖੋ ਤੁਸੀਂ। ਨਹੀਂ ਮਾਫੀ ਥੋੜੀ ਜਿਹੀ ਮੇਰੇ ਖਿਆਲ ਨਾਲ ਸਾਡਾ ਸ਼ੋਅ ਚ ਵੀ ਨਹੀਂ ਮਿਲਣੀ ਚਾਹੀਦੀ। ਤੁਸੀਂ ਜਾਣੋ ਤੇ ਜ਼ਿੰਦਗੀ ਜਾਣੇ। ਨਹੀਂ ਮੇਰਾ ਕੋਈ ਇਰਾਦਾ ਨਹੀਂ ਇਲੈਕਸ਼ਨ ਲੜਨ ਦਾ। ਅਗਰ ਹੋ ਜਾਏ ਥੋੜਾ ਬਹੁਤ ਇਰਾਦਾ? ਨਹੀਂ ਕੁਝ ਨਹੀਂ, ਇਹਨਾਂ 'ਚ ਫਿਰ ਕੋਈ, ਮੈਂ ਤਾਂ ਕੁਛ ਤੋਂ ਕੁਛ ਸਾਰਿਆਂ ਦੇ ਪੁਆਇੰਟ 'ਚ ਬਿਹਤਰ ਨੇ, ਲੇਕਿਨ ਇਸ ਤਰ੍ਹਾਂ ਮੇਰਾ ਪ੍ਰੈਜੂਡਿਸ ਜਿਹੜਾ ਬਾਹਰ ਆਉਣਾ ਅੱਛਾ ਨਹੀਂ, ਬਿਲਕੁਲ ਨਹੀਂ ਆਉਣਾ। ਉਹ ਅਸੀਂ ਪਾਵਾਂਗੇ ਕਰਾਂਗੇ। ਜੇ ਗਰੀਬਾਂ ਦੀ ਪਾਰਟੀ ਉਹ ਪੀਪਲਸ ਪਾਰਟੀ ਹੈ, ਜਿਹੜੀ ਪੀ ਟੀ ਆਈ ਉਹ ਚੇਂਜ ਵਾਸਤੇ ਹੈ, ਮੁਸਲਿਮ ਲੀਗ ਐਨ ਫਾਰ ਰਿਜ਼ਲਟਸ ਨੇ, ਰਿਜ਼ਲਟਸ ਉਹ ਕੋਈ ਕੰਨੀ ਨੋ, ਯਾਨੀ ਫਿਰ ਇਸ ਵਾਸਤੇ ਮੇਰਾ ਮਤਲਬ ਹੈ ਆਈ ਐਮ ਇਕਵੀਡਿਸਟੈਂਟ, ਸੌਰੀ। ਅੱਛਾ ਜੀ, ਇਹ ਤਾਂ ਮੇਰਾ ਸਵਾਲ 'ਤੇ ਜਵਾਬ ਦਿਓ। ਬੜਾ ਮੇਰੇ ਵੱਲੋਂ ਤਾਂ ਬੜਾ ਨੋਰਮਲ ਜਿਹਾ ਹੈ। ਚੌਧਰੀ ਸਾਹਿਬ ਇਹਨੂੰ ਕਿਵੇਂ ਰਿਐਕਟ ਕਰਦੇ ਨੇ? ਕਿਸ ਨੂੰ ਟੋਕ ਸ਼ੋਅ ਨਹੀਂ ਕਰਨਾ ਚਾਹੀਦਾ, ਹਾਮਿਦ ਮੀਰ ਸਾਹਿਬ ਜਾਂ ਜਾਵੇਦ ਚੌਧਰੀ ਸਾਹਿਬ? ਬੜੀ ਜ਼ਿਆਦਤੀ ਵੈਸੇ ਮੇਰੇ। ਅੱਛਾ ਮੈਂ ਲਿਖਿਆ ਉਹਨਾਂ 'ਚ ਚੌਧਰੀ ਸਾਹਿਬ, ਉਹਨਾਂ ਨੇ ਤੁਹਾਡਾ ਕੀ ਵਿਗਾੜਿਆ? ਮੇਰਾ ਮੈਂ ਲਿਖਿਆ ਸ਼ਿਕਮੀ ਕੋਈ ਮਰੋੜ? ਇਹ ਦੇਖੋ ਮੈਂ ਨਾ ਲਿਖੇ ਨੇ ਨਾ ਮੈਨੂੰ ਪਤਾ ਜੇ, ਤੇ ਇੱਥੋਂ ਆਏ ਨੇ। ਮੈਂ ਸਵਾਲ ਦੇਖੋ ਇਹ ਜਿਹੜਾ ਹੈ ਨਾ ਸਰਵਿਸਿਸ, ਇਹ ਬੜੀ ਮੁਸ਼ਕਿਲ ਨਾਲ ਮਿਲਦੀ। ਬਾਬਰ ਸਾਹਿਬ ਔਰ ਜ਼ਿੰਦਗੀ ਸਾਹਿਬ, ਇਹ ਨੋਟ ਕਰ ਲਓ, ਭਾਵੇਂ ਉਹ ਹੇਅਰ ਡਰੈਸਰ, ਭਾਵੇਂ ਉਹ ਮੋਚੀ ਹੈ, ਨਾਈ ਹੈ, ਤੇਲੀ ਹੈ, ਵਕੀਲ ਹੈ, ਜਰਨਲਿਸਟ ਹੈ, ਐਂਕਰ ਪਰਸਨ ਹੈ, ਅਗਰ ਉਹਨੂੰ ਕੰਮ ਨਹੀਂ ਆਉਂਦਾ ਜਾਂ ਉਹਦੀ ਪਜ਼ੀਰਾ, ਤਾਂ ਉਹ ਇੱਕ ਦੋ ਚਾਰ ਦਿਨ ਤੋਂ ਬਾਅਦ ਉਹ ਕੰਮ ਹੋਰ ਕੁਛ। ਇਹ ਲੋਕ ਅਗਰ ਇੱਦਾਂ ਲੰਬਾ ਚੱਲ ਰਹੇ ਨੇ ਤੇ ਅੱਲਾਹ ਤਾਲਾ ਨੇ ਇਹਨਾਂ ਨੂੰ ਕੋਈ ਚੀਜ਼, ਉਹ ਚਾਹੇ ਹਾਮਿਦ ਮੀਰ ਸਾਹਿਬ, ਮੈਂ ਉਹਨਾਂ ਦੇ ਦੋਨਾਂ ਨਾਲ ਐਗਰੀ ਨਹੀਂ ਕਰਦਾ। ਬਿਲਕੁਲ ਠੀਕ ਹੈ ਜੀ, ਬਿਲਕੁਲ। ਮੈਂ ਤਾਂ ਤੁਹਾਨੂੰ ਕਿਹਾ ਸੀ ਇੱਕ ਪਾਸੇ ਪਾਰਟੀ ਬਣ ਜਾਂਦਾ, ਦੂਸਰਾ ਜਿਹੜਾ ਲੋਕਾਂ ਦੇ ਗੱਲ ਪੈ ਜਾਂਦਾ, ਸੋ ਦਿਸ ਇਜ਼ ਨਾਟ ਔਨ। ਲੇਕਿਨ ਦੇ ਹੈਵ ਐਵਰੀ ਰਾਈਟ ਟੂ ਕੰਟੀਨਿਊ ਦੇਅਰ ਸ਼ੋਅਜ਼, ਸੋ ਲੌਂਗ ਪੀਪਲ ਆਰ ਫਰ ਦੇਅਰ ਸ਼ੋਅਜ਼। ਇਹ ਕੀ ਗੱਲ, ਤੁਹਾਨੂੰ ਕਿਹਨੇ ਇਹ ਰਾਈਟ ਦਿੱਤਾ ਜੀ? ਮੈਨੂੰ ਪੁੱਛੋ ਆਮਿਰ ਸਾਹਿਬ ਨੂੰ, ਜਿਹੜੇ ਪ੍ਰੋਗਰਾਮ ਦੇ ਹੈਡ ਨੇ, ਡਾਇਰੈਕਟਰ, ਮੈਂ ਬਾਅਦ ਚ ਪੁੱਛਾਂਗੇ ਇਹ ਤੇ, ਅਸੀਂ ਬਾਅਦ ਚ ਪੁੱਛਾਂਗੇ ਕਿਹਨੇ ਦਿੱਤਾ ਰਾਈਟ। ਪਰ ਆ ਜੀ ਇੱਥੇ ਇੱਕ, ਅੱਛਾ ਜੀ ਮੇਰਾ ਰਹਿ ਗਿਆ ਨਾ, ਇਹਨਾਂ ਦਾ ਰਹਿ ਗਿਆ, ਮੇਰਾ ਤਾਂ ਇੱਕ ਉਹ ਸੀ ਜਿਹੜਾ ਮੈਂ ਪੁੱਛ ਲਿਆ। ਲੋਹੀ ਚੋਇਸ ਸਾਹਿਬ ਕੌਣ ਬੜਾ, ਮਤਲਬ ਕਿਹੜਾ ਵੱਡਾ, ਕਿਸ ਤਰ੍ਹਾਂ ਲੀਡਰ ਦੇ ਹਿਸਾਬ ਨਾਲ, ਮਤਲਬ ਕਿਹੜਾ ਵੱਡਾ ਲੀਡਰ ਹੈਗਾ ਦੋਨਾਂ ਦੇ ਵਿੱਚੋਂ, ਭੁੱਟੋ ਸਾਹਿਬ ਜਾਂ ਲਿਆਕਤ ਅਲੀ ਖਾਨ ਸਾਹਿਬ? ਲਿਆਕਤ ਅਲੀ ਖਾਨ ਤਾਂ ਪਾਕਿਸਤਾਨ ਬਣਾਉਣ ਵਾਲਿਆਂ 'ਚ ਉਹਦਾ ਤਾਂ ਕੰਪੈਰੀਜ਼ਨ ਨਹੀਂ ਹੈ। ਬਾਕੀ ਜਿੰਨੇ ਵੀ ਲੀਡਰ ਉਹਨਾਂ 'ਚ ਜ਼ੁਲਫਕਾਰ ਅਲੀ ਭੁੱਟੋ ਬਹੁਤ ਨੁਮਾਇਆ, ਬਹੁਤ ਨੁਮਾਇਆ ਲੀਡਰ ਸੀ ਉਹਨੇ, ਬੜਾ ਖੂਬਸੂਰਤ ਜਵਾਬ ਹੈ ਤੁਹਾਡਾ, ਬਿਲਕੁਲ ਠੀਕ ਹੈ। ਯਾਨੀ ਉਹਨਾਂ ਨਾਲ ਨਾ ਕੰਪੇਅਰ ਕਰੋ, ਕਾਇਦ ਆਜ਼ਮ ਕਾਇਦੇ ਮਿਲਤ ਜਿਹੜੇ ਸਨ, ਉਹਨਾਂ ਨੇ ਸਾਡੀ ਆਜ਼ਾਦੀ ਵਾਸਤੇ ਲੀਡ ਕੀਤਾ। ਲੀਡਰ ਭੁੱਟੋ ਨੇ ਗਰੀਬਾਂ ਦੀ ਆਵਾਜ਼ ਬਣ ਕੇ ਉਭਰਿਆ। ਅਗੇਨ ਅਗਰ ਮੇਰੇ ਕੋਲ ਪੁੱਛੋਗੇ ਤਾਂ ਮੈਂ ਹੋਰ ਵੀ ਗੱਲਾਂ ਕਰ ਸਕਦਾ, ਲੇਕਿਨ ਨਾ ਅਗਰ ਉੱਥੇ ਇਹਦਾ ਇੰਜ ਕਰਾਂਗਾ ਕਿ ਮੈਂ ਨਾਜ਼ਰੀਨ ਜਿਹੜਾ ਸਾਡਾ ਕੋਈ ਪੋਲੀਟੀਕਲ ਪ੍ਰੋਗਰਾਮ ਦਾ ਕੋਈ ਐਸਾ ਇੰਟਰਵਿਊ ਮੇਰਾ ਹੋਏਗਾ ਨਾ, ਚੌਧਰੀ ਸਾਹਿਬ ਨੂੰ ਮੈਂ ਪਰਸਨਲੀ ਫੋਨ ਕਰਾਂਗਾ ਕਿ ਇਹਦੇ ਰੈਪਿਡ ਫਾਇਰ ਤੁਸੀਂ ਲਿਖੋ, ਕਿਉਂਕਿ ਇਹ ਬੜੇ ਪਿਆਰੇ ਲਿਖਣਗੇ ਔਰ ਬੜੇ ਮੁਨਫਰਦ ਲਿਖਣਗੇ। ਚੌਧਰੀ ਸਾਹਿਬ ਹਰ ਬੰਦੇ ਨੂੰ ਅੱਲਾ ਨੇ ਇੱਕ ਨਾ ਸਲਾਹੀਅਤ ਅਦਾ ਕੀਤੀ, ਹਰ ਕੰਮ ਨਹੀਂ ਕਰਦਾ, ਬੇਸ਼ੱਕ ਨਹੀਂ ਕਰਦਾ। ਤੁਹਾਡੀ ਮਾਸ਼ਾਅੱਲਾ ਫੈਮਿਲੀ ਦੇ ਅੰਦਰ ਸਪੋਰਟ ਰਹੀ ਹੈ ਐਡਾ ਲੰਬਾ ਕੰਮ 'ਤੇ ਨਾ, ਪਰ ਨਾ ਮੁਸ਼ਕਿਲ ਹੈ ਬੜਾ। ਨਹੀਂ ਨਹੀਂ ਫੈਮਿਲੀ ਜਿਹੜੀ ਹੈ ਉਹ ਜਦੋਂ ਨੈਪੋਲੀਅਨ ਬੋਨਾਪਾਰਟ ਜਿਹੜਾ ਸੀ, ਮੁਸਕਰਾ ਰਹੇ ਹੋ ਤੁਸੀਂ ਬੜੇ, ਨਹੀਂ ਨੈਪੋਲੀਅਨ ਬੋਨਾਪਾਰਟ ਜਿਹੜਾ ਸੀ ਉਹਨੇ, ਉਹ ਕਹਿੰਦੇ ਨੇ ਕਿ ਨਾਲ ਦੇ ਮੁਲਕ ਦੀ ਮਲਕਾ ਕੋਈ ਰਿਸ਼ਤਾ ਵਾਸਤੇ ਭੇਜਿਆ ਨਾ ਬੰਦਾ। ਅੱਛਾ, ਉਹਨੇ ਕਿਹਾ ਉਹ ਤਾਂ ਠੀਕ ਹੈ, ਬਾਦਸ਼ਾਹ ਵੀ ਹੋ ਗਿਆ, ਇਹ ਹੈ ਉਹ ਹੈ, ਸਿਪਾ ਸਲਾਰ ਬੜਾ ਵੱਡਾ ਹੈ, ਲੇਕਿਨ ਇਹਦੀ ਕੋਈ ਫੈਮਿਲੀ ਦੀ ਕੋਈ ਬੈਕਗਰਾਊਂਡ ਵਗੈਰਾ ਦੱਸੋ, ਉਹ ਚੁੱਪ ਹੋ ਗਿਆ। ਉਹਨੇ ਕਿਹਾ ਉਹ ਕੀ ਫਿਰ ਵੀ ਲਿਆਇਆ ਮੈਂ? ਉਹਨੇ ਕਿਹਾ ਮੈਨੂੰ ਰਿਸ਼ਤਾ ਕਰਨ 'ਚ ਤਾਂ ਕੋਈ ਇਤਰਾਜ਼ ਨਹੀਂ, ਲੇਕਿਨ ਕੋਈ ਜਿਹੜਾ ਮੁੰਡਾ ਹੈ ਮੇਰੇ ਬੱਚੀ ਨਾਲ ਸ਼ਾਦੀ ਕਰ ਰਿਹਾ ਉਹਦਾ ਕੋਈ ਅੱਗਾ ਪਿੱਛਾ ਦੱਸੋ। ਬਿਲਕੁਲ, ਉਹਨੇ ਕਿਹਾ ਉਹਨੂੰ ਬੁੱਢੀ ਨੂੰ ਦੱਸ ਦੇ ਮਾਈ ਫੈਮਿਲੀ ਸਟਾਰਟਸ ਫਰੋਮ ਮੀ। ਕਿਆ ਬਾਤ ਹੈ, ਮਾਈ ਫੈਮਿਲੀ ਸਟਾਰਟਸ ਫਰੋਮ ਮੀ। ਮੈਂ ਭਾਈ ਸਾਡਾ ਆਰਡੀਨਰੀ, ਅਸੀਂ ਤਾਂ ਬੜੀ ਸਟਰਗਲ ਕੀਤੀ ਹੈ ਅੱਲਾ ਦੇ ਵਿੱਚ, ਉਹ ਮੈਂ ਕਿਹਾ ਨਾ ਖਸ ਖਸ ਜਿੰਨੀ ਕਦਰ ਨਾ, ਮੈਂ ਗਲੀਆਂ ਦਾ ਰੂੜਾ ਕੂੜਾ ਅਤੇ ਮਹਿਲ ਚੜਾਇਆ ਸੀ, ਇਹ ਤਾਂ ਅੱਲਾ ਦੇ ਪਾਲਾ ਦੇ ਫਜ਼ਲ ਨਾਲ ਮੈਂ ਬੈਠਾ ਇੱਥੇ। ਬਿਲਕੁਲ, ਤਾਂ ਫੈਮਿਲੀ ਮੇਰੇ ਨਾਲ ਹੈ, ਮੈਂ ਉਹਨਾਂ ਦੇ ਨਾਲ ਹਾਂ। ਉਹਨਾਂ ਦੇ ਕਿੰਨੇ ਬੱਚੇ ਨੇ? ਚਾਰ, ਬਲਕਿ ਪੰਜ। ਬੇਟੇ ਕਿੰਨੇ ਨੇ? ਬੇਟੇ ਦੋ ਅਤੇ ਤਿੰਨ ਬੇਟੀਆਂ। ਮਾਸ਼ਾਅੱਲਾ ਸਾਰੇ ਘਰ ਦੇ ਵਿੱਚ ਮੇਰੇ ਖਿਆਲ ਤੋਂ ਸਿਆਸਤ 'ਤੇ ਜ਼ਿਆਦਾ ਗੱਲਾਂ ਹੁੰਦੀਆਂ ਹੋਣਗੀਆਂ। ਹਾਂ, ਹੁਣ ਉਹਨਾਂ ਨੂੰ ਵੀ ਕਾਫੀ ਸਮਝ, ਕਿਉਂਕਿ ਕਾਫੀ ਸਮਝ ਆ ਗਈ ਹੋਈ ਬਰਥਡੇ 'ਚ ਹੋ ਕੇ ਮੇਰੇ ਹੋਣਗੇ, ਅਤੇ ਨਾਨਾ ਦਾਦਾ ਵੀ ਹੋ ਤੁਸੀਂ? ਸ਼ਬਾਸ਼ੀ ਆ ਗਿਆ ਜਾਂ ਮਨਵਰ ਹਸਨ ਜਾਂ ਕੋਈ ਆ ਜਾਏ, ਕੋਈ ਮਤਲਬ ਮੇਰੇ ਵਾਲਦ ਪਿੱਛੇ ਫੌਤ ਹੋਏ ਤਾਂ ਉਹ ਫਿਰ ਜਾ ਕੇ ਕਰਦੇ ਨੇ ਗੱਲਾਂ। ਅੱਛਾ ਜੀ,
بڑے انکل جو ہے شباز ہے میرے بڑے فیوریٹ ہیں وہ منور حسن صاحب کو کہیں دوبارہ چائے پر آئیں یہ کریں کیا آج کل کی جنریشن بھی بہت فاسٹ ہے جی ہاں تے وہ جڑا چلک ہے جڑی انہاں دی او تے ظاہر ہے انہاں دے بلڈ وچ ہے تے بچیاں تے بھی آنی ہے سارے پھر لطیف ہی بڑے نے اچھا جی وہ میرا جڑا بیٹا ہے وڈا بلال وہ ایک دن فون بند ہو گیا تے کہندا او چھوٹا سی او تو میرا ابا بڑے صاحب زادے ہاں ابا فون کیدا سی میں کہ وہ صدر زیاد اس تے بند کیوں کر دیتا میں کہ کیوں کہ میری گل کرانی سی اعتماد ہے جی خوش اخلاقی ہے اور ہنسمکھ چہرہ بنایا اللہ نے تو کوالٹیز تو ہے نا تھوڑے کو تھوڑا جہا ہے کہ بھائی ایک وہ پھر ایک فل ٹائم جاب فل ٹائم کمٹمنٹ نہ اس پارٹی کی آئیڈیالوجی نہ بالکل پھر انہوں کا ڈسپلن جڑا ہے وہ ایک یہ بڑا پرابلم ہے چنگا کھانا اور مندا بولنا یہ تو ایک بڑی پرابلم ہے بڑا پرابلم ہے مطلب ہے منہ تو لیڈر دیا خوش آمدہ کرو جب ادھر ہوا تو وہ گالیاں تو کہیں یہ نہیں پھر وہ تو تھی میرے خیال اس طرح کی منافقت نہیں کر سکتے نہیں منافقت تو کسی بھی رنگ کے ہوئے ناظرین کو چنگی نہیں ہوتی اور خیر ہے تو میں ویسے سوال پوچھ رہی اس تو پہلے زندگی جی اپنا سیاست دے جان ایسی سیٹ تے بہ رہا ہوں پروگرام کرنا اسی بریک لینا جوئی صاحب تے بریک تو بعد اسی دوبارہ ویلکم بیک جی اور اج دا پروگرام اپنی نوعیت دا ایک منفرد پروگرام مینوں بہت مزہ آ رہا ہے چوئی صاحب نال گل کردے اور میرے اور اس لیے کہ مینوں یقین کرو اے ٹاپک جڑا ہے نا یہ جنا عبور حاصل نہیں ہونا ہی مینوں پتہ ہے سیدھی جی گل ہے انسان نو پتہ ہوئے نا تو پھر تو کوئی گل ہے انسان ایویں بیٹھے پھڑکیاں مارے نا چوئی صاحب وہ چنگا نہیں تھوڑے جیسا ایک ماشاء اللہ ایک ذہین آدمی سامنے بیٹھا ہے نہیں یہ چھڑ دو یہ تھوڑی عاجزی ہے نظر آ رہی ہے چوئی صاحب پتہ کی ہوتا ہے کہ اس فیلڈ نال جڑی میری فیلڈ ہے اسی منسلک ہاں 22 سال تو لیکن اپنے اینڈ تے بیٹھے ضرور دکھ ہوندا ہے بینگ اے پاکستانی کوئی بھی اس ملک چ کوئی ایسا پرابلم ہوئے بالکل اور کوئی بھی ایسا کوئی کسی لحاظ نال چاہے وہ دھماکے دی صورت ہی ہوئے یا مہنگائی دے دھماکہ ہوئے یا ویسے ہی وہ جڑے بم بلاسٹ ہو رہے ہیں اس صورت ہی ہوئے پیٹرول دا ہوئے آٹے دا ہوئے رولا تے سر ایک جیسا ہے سارے دا ساری سارے دی بیسک نیڈ تے ہے کہ ملک چ امن ہوئے اور ایسی پرفضا ہوئے جتھے اسی آرام نال سکون نال باہر نکل سکے انشاءاللہ ہوے گا انجے اللہ نے چاہے تے کیونکہ یقین کرو فنکار تو بہت ہی زیادہ پھر سینسیٹیو ہوندے نے پھر وہ متاثر ہوندے نے ایک ایسی ایٹموسفیئر ہوئے نا اسی سارے صبح کا ویلا ہوئے یا رات میں ہوئے اسی آرام نہ لکھ لیے چوئی صاحب یہ تھوڑا جذبہ مینو نظر آ رہا ہے کہ ہوئے گا تو ان شاء اللہ تعالیٰ اسی اپنی سوچ بھی پازیٹیو کریے تمہیں نہیں لگتا کہ سوچاں بڑی نیگیٹو ہو گیا نے نہیں وہ اس واسطے کہ باہر گندی مچے ہے تو پھر وہ پازیٹیو سوچ کتوں آئے گی جی نہیں میں عوامی سطح تے نہیں چاہ رہا سا میں کہہ رہا ہوں جی ساری اتلی سطح ہے اتلی بھی ٹھیک ہے جی جنہوں کے ہاتھ دو تین چیزاں تو انہوں نے منع کرو نا جی ایک ہے لوٹ مار جی وہ بند ہونی چاہیے جی نہ اتوں پیسہ لٹ کے ملک تو باہر رکھا جائے اوہو نہ غریب غریب تر ہوئے نہ امیر امیر تر جی اور تسی اور میں اور حکمران سارے عدالت چ یا کورٹ کچہری چ برابر ہوئے یہ بڑی خوبصورت گل تھی کی کورٹ کچہری چودھری صاحب لے بھی ہونا ہی ہے میرے لیے بھی ہونا ہے زندگی لیے بھی اتنا ہے شوڈ بی ایکول بیفور لا ایگزیکٹلی اور اگر کوئی بہت اتنے مقام تے بیٹھا ہے اس تو اتنے مقام سب تو بڑا رب العزت ہے وہ تو بڑا تے کوئی نہیں وہ جڑا سپریم کورٹ ہے وہ سب لی ایکول ہونا چاہیے ہے میں کہ ہوئے گا اے ہو جائے گا اور ادھر کافی اسی چل رہے ہیں کافی چھلانگاں ادھر لگ رہی ہیں وی آر موونگ ٹوورڈز دیٹ اینڈ جی ہے نہیں کہ صرف تھلے کی طرف جا رہا ہے تین چیزاں تو تمہیں باہر کرنا پے گا ایک لوگوں کی روٹی روزگار کا بندوبست کرنا پے گا انہوں نے تحفظ دیو جی اور انہوں نے انصاف دیو بے شک پر یہ نال ہی جڑیاں نے صحت اور تعلیم کا بالکل بھاوے وہ آخری پنڈ ہے جتنے مرضی جی تعلیم کا وعدہ کیا تعلیم سے پھر اور یہ آسان طریقہ چوئی صاحب تھوڑے نظر سے کوئی ہے نہیں کوئی شارٹ کٹ نہیں ہے کوئی شارٹ کٹ نہیں ہے لیکن اور یہ خراط جڑی ہے نا یہ غربت نہیں ختم ہوتی نہیں اسی جڑا کاسا پڑیا ہے یہ بھی تے نہیں یہ بھی ادھر ضرورت ہی نہیں یہ بھی ہمیں اوور ڈوئنگ ہے کاسا کوئی ہے نہیں ہے اللہ نے بہت کچھ دیتا ہے بے شک اور تھوڑے کے بہت بڑی تعداد جڑی ہے 5 to 7 crore بندہ جڑا نا اس ویلے 15 or 30 years دی ایج ہے بالکل ٹھیک ہے یعنی نوجوانوں تو مشتمل ہے اتنی وڈی طاقت ہے تھوڑی
ਅਗਰ ਜਿਹੜੇ ਇੱਥੇ ਕੌਮੀ ਵਸਾਇਲ ਨੇ ਗੈਸ ਦੇ, ਤੇਲ ਦੇ, ਸੋਨੇ ਦੇ, ਤਾਂਬੇ ਦੇ, ਲੋਹੇ ਦੇ, ਅਗਰ ਉਹਨਾਂ ਨੂੰ ਤੁਸੀਂ ਯੂਟੀਲਾਈਜ਼ ਕੀਤਾ ਜਾਵੇ, ਇਹਨਾਂ ਨੂੰ ਕੰਮ 'ਤੇ ਲਾ ਦਿਓ, ਬਿਲਡਿੰਗਾਂ ਬਣਾਓ, ਡੈਮ ਬਣਾਓ, ਬੇਰੋਜ਼ਗਾਰ ਨਾ ਰੋਜ਼ਗਾਰ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ, ਔਰ ਇਹ ਹੋਏਗਾ, ਔਰ ਇਹ ਹੋਏਗਾ। ਮੈਂ ਦੱਸ ਰਿਹਾ ਕਿ ਜਿਸ ਤਰ੍ਹਾਂ ਇਹ ਹੁਣ ਜ਼ਿੰਦਗੀ ਭਰ ਤੋਲ ਰਹੀ ਹੈ ਤਰੀਕੇ ਇਨਸਾਫ਼ ਦੀ ਹਮਾਇਤ ਕਰਨ ਦਾ। ਅੱਛਾ, ਇਹਨਾਂ ਦਾ ਆਪਣਾ ਇੱਕ ਸ਼ੌਕ ਹੈ ਜੀ? ਨਾਲ ਨਹੀਂ, ਉਹ ਤਾਂ ਹਰ ਇੱਕ ਨੂੰ ਰਾਈਟ ਹੈ, ਹਰ ਬੰਦੇ ਨੂੰ ਰਾਈਟ ਹੈ ਜੀ। ਹਾਂ, ਲੇਕਿਨ ਉਹਦਾ ਯਾਨੀ ਤੁਸੀਂ ਦੇਖਿਆ ਨਾ ਕਿ ਉਹ ਇਮਰਾਨ ਖਾਨ ਦੀ ਦੇਖਾ ਦੇਖੀ, ਹੁਣ ਸਾਰੇ ਯੂਥ ਵੱਲ ਰੁਕ ਕਰ ਰਹੇ ਹਨ, ਯੂਥ ਵੱਲ। ਬਿਲਕੁਲ, ਅੱਛੀ ਗੱਲ ਹੈ। ਮੇਰਾ ਤਾਂ ਇੱਕ ਹੀ ਹੁੰਦਾ, ਚੌਈ ਸਾਹਿਬ ਤੁਸੀਂ ਮੇਰੇ ਬੜੇ ਪਿਆਰੇ ਵੱਡੇ ਭਰਾ ਹੋ, ਮੇਰੇ ਸਾਹਮਣੇ ਬੈਠੇ। ਮੇਰੀ ਤਾਂ ਇੱਕ ਦੁਆ ਹੁੰਦੀ, ਕਿਉਂਕਿ ਸਿਆਸਤ ਨਾਲ ਲਗਾਓ ਨਹੀਂ, ਇਸ ਮੁਲਕ ਨਾਲ ਲਗਾਓ। ਮੈਂ ਤਾਂ ਦੁਆ ਕਰਨਾ ਜਿਹੜਾ ਵੀ ਆਵੇ ਉਹ ਜਿਹੜੀ ਫੀਲਡ 'ਚ ਵੀ ਕੰਮ ਤੇ ਪੋਜ਼ਿਟਿਵ ਕਰੋ ਨਾ, ਸਿਰਫ ਪੋਜ਼ਿਟਿਵ ਵੇਖ ਕੇ। ਹਾਂ, ਕੰਮ ਪੋਜ਼ਿਟਿਵ ਹੋਏ, ਅੱਲਾ ਖੈਰ ਕਰੇ, ਅਸੀਂ ਪਾਕਿਸਤਾਨੀ ਹਾਂ ਸਾਰੇ, ਤੇ ਗਲਤੀਆਂ ਸਾਡੇ ਕੋਲ ਹੁੰਦੀਆਂ, ਅੱਲਾ ਮਾਫ ਕਰਨ ਦਾ। ਉਹ ਗਲਤੀਆਂ ਨਹੀਂ, ਮੈਂ ਵੈਸੇ ਕਹਿ ਰਿਹਾ ਨੋਰਮਲ ਜਿਹੜੀ ਗਲਤੀਆਂ ਨੇ ਜਿਹਨੂੰ ਅੱਲਾ ਵੀ ਦਰਗੁਜ਼ਰ ਕਰਦਾ, ਅਨਲੈਸ ਕਿ ਅਸੀਂ ਵੱਡੀ ਗਲਤੀ ਨਾ ਕਰੀਏ ਜਿਹਦੀ ਮਾਫ਼ੀ ਉਹਦੇ ਆਪ ਹੀ ਨਹੀਂ ਹੈ। ਔਰ ਉਹ ਆਪ ਕਹਿ ਰਿਹਾ ਕਿ ਉਹ ਫਿਰ ਹੁਕੁਲਬਾਦ ਵਾਲੀ ਗਲਤੀ ਚੋਈ ਸਾ, ਉਹ ਤੁਸੀਂ ਜਾਂ ਮੇਰੇ ਅੱਗੇ ਜਿਸ ਬੰਦੇ ਨੇ ਕੀਤੀ ਉਹ ਬੰਦਾ ਹੀ ਮਾਫ਼ ਕਰੇ, ਜਾਂ ਅਸੀਂ ਮਾਫ਼ ਕਰੀਏ ਜਿਹਦੇ ਨਾਲ ਹੋਈਏ, ਅਤੇ ਅਦਰਵਾਈਜ਼ ਤਾਂ ਬੜਾ ਮੁਸ਼ਕਿਲ। ਤੁਹਾਨੂੰ ਇਨਬਿਲਟ ਕਰਨਾ ਪਏਗਾ ਨਾ ਸਿਸਟਮ, ਸਿਸਟਮ ਸਿਸਟਮ ਨਹੀਂ ਹੈਗਾ, ਕੋਈ ਕੰਮ ਮੈਰਿਟ 'ਤੇ ਹੋ ਰਿਹਾ, ਨਹੀਂ ਹੋ ਰਿਹਾ, ਨਹੀਂ ਹੋ ਰਿਹਾ, ਇਹ ਰੋਣਾ ਸਾਰਾ। ਹੁਣ ਤਾਂ ਚੋਈ ਸਾਹਿਬ ਸੋਰੀ, ਮੈਂ ਮਾਫ਼ੀ ਚਾਹੁੰਦਾ, ਹੁਣ ਤਾਂ ਉਹ ਬੱਚਿਆਂ ਦਾ ਦਾਖਲਾ ਕਰਾਉਣ ਜਾਓ ਨਾ ਸਕੂਲ 'ਚ, ਯਕੀਨ ਕਰੋ ਡੋਨੇਸ਼ਨ ਦੇਣਾ ਪੈਂਦਾ, ਉਹ ਤਾਂ ਡੋਨੇਸ਼ਨ ਹੁਣ ਮੰਗਣ ਲੱਗ ਪਏ ਨੇ, ਇੱਕ ਅਸੀਂ ਹੋਰ ਪਾਸੇ ਤੁਰ ਰਹੇ ਹਾਂ। ਇਹ ਹੁਣ ਤੁਸੀਂ ਨਵੀਂ ਰਿਸ਼ਵਤ ਦੀ ਸ਼ਕਲ ਹੈ ਨਾ ਜੀ, ਨਵੀਂ ਡੋਨੇਸ਼ਨ। ਪਹਿਲੇ ਕਹਿੰਦੇ ਨੇ ਡੋਨੇਸ਼ਨ, ਮਤਲਬ ਅਗਰ ਕੋਈ ਸਟੈਂਡਰਡ ਜਾਂ ਅੱਛੇ ਸਕੂਲ। ਅੱਛਾ ਚੋਈ ਸਾਹਿਬ, ਇੱਕ ਗੱਲ ਹੋਰ, ਮੈਂ ਇਹਨਾਂ ਦੀ ਉੱਧਰ ਵੀ ਨਜ਼ਰ, ਯਕੀਨਨ ਤੁਸੀਂ ਤੁਹਾਡੀ ਇਸ ਚੀਜ਼ ਤੋਂ ਤੁਹਾਡਾ ਕਲਮ ਔਰ ਤੁਹਾਡੀ ਸੋਚ ਜ਼ਰੂਰ ਗਈ ਹੋਏਗੀ, ਐਡਾ ਤੁਸੀਂ ਮਾਸ਼ਾਅੱਲਾ ਕੰਮ ਕੀਤਾ, ਹੁਣ ਉਹ ਡਾਲਰ ਦੀ ਸੂਰਤ 'ਚ ਵੀ ਮੰਗਦੇ ਨੇ ਸਕੂਲ ਵਾਲੇ। ਬਿਲਕੁਲ, ਇਹ ਦੇਖੋ ਨਾ, ਇਹ ਦੇਖੋ ਨਾ, ਇਹ ਨਹੀਂ ਲਾਹਨਤ ਹੈ, ਇਹ ਬਹੁਤ ਬੜੀ ਡਾਲਰ ਦੇ, ਓਨਲੀ ਵਾਂਟ ਡਾਲਰ, ਦੇ ਓਨਲੀ ਵਾਂਟ ਡਾਲਰਸ। ਔਰ ਬਹੁਤ ਸਾਰੇ ਸਕੂਲਸ ਐਸੇ ਔਰ ਕੈਰਨ ਡਾਲਰਸ ਦੀ ਸ਼ਕਲ ਚ ਲਿਤੀਆ ਜਾ ਰਹੀ ਹੈ, ਔਰ ਅੱਲਾ ਅੱਲਾ ਉਹਨਾਂ ਨੂੰ ਹਦਾਇਤ ਦੇ, ਉਹਨਾਂ ਮਾਪਿਆਂ ਨੂੰ ਜਿਹੜੇ ਡਾਲਰ ਦੇ ਪਿੱਛੇ ਉਹ ਬੱਚੇ ਉੱਥੇ, ਉਹਨਾਂ ਨੂੰ ਕਿ ਨਹੀਂ ਇੱਥੇ ਡਾਲਰ 'ਤੇ ਬਹੁਤ ਹੀ ਅੱਛੀ ਪੜ੍ਹਾਈ ਹੈ, ਪੜ੍ਹਾਈ ਕੀ ਹੈ ਆਪਣਾ ਚੋਈਸ ਸਾਹਿਬ, ਉੱਥੇ ਤਾਂ ਕਈ ਜਗ੍ਹਾ 'ਤੇ ਇਸਲਾਮੀ ਪੀਰੀਅਡ ਨਹੀਂ ਹੋ ਰਿਹਾ। ਨਹੀਂ, ਉਹ ਤਾਂ ਤੁਹਾਡੀ ਅਸਲ ਤੋਂ ਕੱਟ ਗਏ ਨਾ, ਅਸਲ ਤੋਂ ਕੱਟ ਗਏ, ਹਟ ਗਏ ਅਸਲ ਤੋਂ ਕੱਟ ਗਏ। ਅੱਛਾ ਚੋਈਸ ਸਾਹਿਬ, ਹੁਣ ਪਾਕਿਸਤਾਨੀ ਵੀ ਨਹੀਂ ਰਹਿਣਗੇ, ਪਾਕਿਸਤਾਨੀ ਰਹਿਣਗੇ, ਇਹ ਸਾਡਾ ਚੂੰਕਿ ਆਖਰੀ ਮਰਲਾ ਚੱਲ ਰਿਹਾ, ਚੰਦ ਇੱਕ ਮਿੰਟ ਰਹਿ ਗਏ ਨੇ, ਅਤੇ ਇੱਥੇ ਇੱਕ ਆਖਰੀ ਸੈਗਮੈਂਟ ਹੁੰਦਾ ਜਿਹਨੂੰ ਕਹਿੰਦੇ ਨੇ ਐਕਟ ਆਫ ਦ ਡੇ। ਕੋਈ ਸਾਨੂੰ ਤਾਂ ਮੈਂ ਐਕਟਿੰਗ ਤਾਂ ਕਰਾਉਣੀ ਨਹੀਂ, ਨਾ ਮੈਂ ਜ਼ਰੂਰਤ ਕਰ ਸਕਣਾ, ਕੋਈ ਐਸਾ ਸ਼ੇਅਰ ਜਿਹੜਾ ਤੁਸੀਂ ਤੁਹਾਡੇ ਦਿਲ ਦੇ ਨੇੜੇ ਹੋਵੇ, ਜਿਹਨੂੰ ਤੁਸੀਂ ਬਹੁਤ ਮੁਹੱਬਤ ਨਾਲ ਅਕਸਰ ਪੜ੍ਹਦੇ ਹੋਵੋ ਕਿਸੇ ਜਗ੍ਹਾ 'ਤੇ, ਕੋਈ ਆਪਣੀ ਨਿੱਜੀ ਮਹਿਫਿਲ 'ਤੇ, ਕੋਈ ਆਪਣੇ ਪਾਕਿਸਤਾਨੀਆਂ ਲਈ ਹੋ ਜਾਏ ਕੋਈ ਐਸੀ ਗੱਲ? ਨਹੀਂ, ਉਹ ਤਾਂ ਨਹੀਂ ਹੈ ਇਸ ਤਰ੍ਹਾਂ ਕਿ ਮੁਹੰਮਦ ਸੇ ਵਫਾ ਤੋ ਹਮ ਸਭ ਤੇਰੇ ਹੈ, ਬੇਸ਼ੱਕ ਇਹ ਜਹਾਂ ਚੀਜ਼ ਹੈ ਕਿ ਲੋਹ ਕਲਮ ਤੇਰੇ ਹੈ, ਅਤੇ ਅੱਲਾਹ ਤਾਲਾ ਜੀ ਆਮ ਦੁਨੀਆਦਾਰੀ ਦੇ ਹਿਸਾਬ ਨਾਲ ਉਹ ਜ਼ਿੰਦਗੀ ਇਤਨੀ ਤੋਂ ਗਨੀਮਤ ਨਹੀਂ ਹੈ ਅਸਲਮ, ਕਿ ਹੁਣ ਤੁਸੀਂ ਖੁਸ਼ ਹੋ ਜਾਓ, ਜ਼ਿੰਦਗੀ ਇਤਨੀ ਤੋਂ ਗਨੀਮਤ ਨਹੀਂ ਹੈ ਅਸਲਮ ਕਿ ਜਿਸ ਕੇ ਲੀਏ ਇਹ ਦੇ ਕੰਮ ਜ਼ਰਫ ਕੀ ਹਰ ਬਾਤ ਗਵਾਰਾ ਕਰ, ਇਹ ਦੇ ਕੰਮ ਕਿਤੇ ਨਾ ਕਿਤੇ ਲਾਈਨ ਖਿੱਚਣੀ ਪੈਂਦੀ, ਤੁਹਾਨੂੰ ਆਪਣੀ ਬਾਉਂਡਰੀਜ਼ ਬਣਾਉਣੀ ਪੈਣਗੀ। ਹਾਂ, ਨਹੀਂ ਨਹੀਂ ਕਿ ਵੀ ਇਹ ਹੋਏਗਾ ਨਹੀਂ ਹੋਏਗਾ, ਇਹ ਕਰਾਂਗੇ ਨਹੀਂ ਕਰਾਂਗੇ, ਇੱਥੇ ਹਾਂ ਇੱਥੇ ਇਹ ਕੰਮ ਤਾਂ ਹੋ ਹੀ ਨਹੀਂ ਰਿਹਾ, ਇਹ ਕਰਨੇ ਨਹੀਂ, ਇੱਥੇ ਤਾਂ ਕਹਿ ਰਹੇ ਨਹੀਂ ਜੀ ਇਹ ਫੜਾਓ, ਇਹ ਤਾਂ ਹੋਏਗਾ, ਇਹ ਬੰਦ ਹੋਣਾ, ਇਹ ਬੰਦ ਹੋਏਗਾ ਇਨਸ਼ਾਅੱਲਾ ਤਾਲਾ, ਕਰਪਸ਼ਨ ਤਾਂ ਕਿਸੇ ਲੈਵਲ 'ਤੇ ਨਹੀਂ ਰੁਕੇਗੀ, ਰੁਕੇਗੀ, ਲੋਕ ਕਹਿੰਦੇ ਨੇ ਜੀ ਇਹ ਨਹੀਂ ਬੰਦ ਹੋ ਸਕਦੀ, ਮੈਂ ਕਿਹਾ ਹੋਏਗੀ ਇਨਸ਼ਾਅੱਲਾ, ਇਹ ਕੰਮ ਜਿਹਾ ਪਹੀਆ ਹੁਣ ਉਲਟਾ ਨਹੀਂ ਚੱਲਣਾ, ਇਹ ਉਲਟਾ ਨਹੀਂ ਅੱਗੇ ਚੱਲੇਗਾ, ਇਹ ਅੱਗੇ ਚੱਲੇਗਾ। ਚੋਈ ਸਾਹਿਬ ਤੁਸੀਂ ਆਇਓ ਕੋਈ ਐਸਾ ਪੈਗਾਮ, ਕਿਉਂਕਿ ਇਸ ਵਕਤ ਮੈਂ ਗੁਜ਼ਾਰਿਸ਼ ਕਰਾਂਗਾ ਕਿ ਯੂਥ ਵੀ ਬਹੁਤ ਹੈ ਮਾਸ਼ਾਅੱਲਾ, ਅਸੀਂ ਟੋਪ 'ਤੇ ਆਉਂਦੇ ਹਾਂ ਯੂਥ ਦੇ ਬਾਰੇ ਨਾਲ, ਸਾਡਾ ਮੁਲਕ, ਮੈਂ ਚਾਹਾਂਗਾ ਕੋਈ ਐਸਾ ਪੈਗਾਮ ਪੋਜ਼ਿਟਿਵ ਤੁਹਾਡੇ ਮੂੰਹ ਸੁਬਾ ਸੁਬਾ ਦਾ ਵੇਲਾ ਲਓ, ਮਤਲਬ ਸਿੱਧੀ ਗੱਲ ਕੋਈ ਐਸਾ ਹੈ ਤੁਸੀਂ ਬਿਲਕੁਲ ਡਾਇਰੈਕਟ ਕਹਿ ਸਕਦੇ ਹੋ ਆਪਣੇ ਹਮਵਤਨਾਂ ਨੂੰ, ਉਹਨਾਂ ਨੂੰ ਮੈਂ ਕੀ ਪੈਗਾਮ ਦੇਣਾ, ਉਹਨਾਂ ਨੂੰ ਪਤਾ ਇੱਕੋ ਹੀ ਗੱਲ ਹੈ ਕਿ ਅਸੀਂ ਕਰਨਾ ਇਸ ਮੁਲਕ ਨੂੰ ਇੱਕ ਅਜ਼ੀਮ ਤਾਕਤ ਬਣਾਉਣਾ, ਔਰ ਉਹਦੀ ਤਾਕਤ ਅਜ਼ੀਮ ਇਸ ਤਰ੍ਹਾਂ ਹੀ ਬਣੇਗੀ ਅਗਰ ਇੱਥੋਂ ਦੇ ਲੋਕਾਂ ਨੂੰ ਉਹਨਾਂ ਦੇ ਹਕੂਕ ਮਿਲਣਗੇ, ਔਰ ਉਹਨਾਂ ਨੂੰ ਭੁੱਖਾ ਨੰਗਾ ਅਸੀਂ ਨਹੀਂ ਮਾਰਾਂਗੇ, ਬੇਸ਼ੱਕ ਬਸ ਉਹਨਾਂ ਦੀ ਰੋਟੀ ਦਾ ਬੰਦੋਬਸਤ ਪਹਿਲੇ ਕਰੋ ਔਰ ਫਿਰ ਉਹਨਾਂ ਨੂੰ ਤਾਫਸ ਦਿਓ, ਇਨਸ਼ਾਅੱਲਾ ਔਰ ਇਹ ਹੋਏਗਾ, ਬਿਲਕੁਲ ਠੀਕ ਹੈ, ਨੋ ਡਾਊਟ, ਇਨਸ਼ਾਅੱਲਾ ਤਾਲਾ, ਇਹ ਤੁਹਾਡੇ ਨੌਜਵਾਨ ਹੀ ਤੁਹਾਨੂੰ ਕਰਕੇ ਦੇਣਗੇ ਇਨਸ਼ਾਅੱਲਾ। ਔਰ ਯਾਨੀ ਜਿਹੜੇ ਗੰਦੇ ਅੰਡੇ ਨੇ ਥੋੜ੍ਹੇ ਬਹੁਤੇ ਜਾਂ ਉਹ ਵੀ ਸਾਫ਼ ਹੋ ਗਏ ਇਨਸ਼ਾਅੱਲਾ, ਕਿਉਂ ਨਹੀਂ ਹੋਣਗੇ, ਇੰਨੀ ਉਹਦੇ ਤੋਂ ਕੁੜਦੇ ਰਹਿਣਾ, ਮੈਂ ਤੁਹਾਨੂੰ ਕਿਹਾ ਇਹ ਜਿਹੜਾ ਹੈ ਨਾ ਹਰ ਵਕਤ ਸੈਲਫ ਕੰਡਮਨੇਸ਼ਨ, ਚੰਗਾ ਕਾਣਾ ਔਰ ਮੰਦਾ ਬੋਲਣਾ ਇਹ ਨਹੀਂ ਹੈ, ਮੈਂ ਬਿਲਕੁਲ ਪਾਕਿਸਤਾਨ ਦਾ ਰੋਸ਼ਨ ਮੁਸਤਕਬਿਲ ਔਰ ਇੱਕ ਦੀਨਦਾਰ ਮੁਆਸ਼ਰਾ ਔਰ ਇੱਕ ਬੜੀ ਜ਼ਬਰਦਸਤ ਮੁਹੱਬੇ ਵਤਨ ਕੌਮ ਦੇ। ਔਰ ਵੈਸੇ ਵੀ ਸਾਡੇ ਇਸਲਾਮ ਨੇ ਵੀ ਕਿਹਾ ਹੈ ਚੋਈ ਸਾਹਿਬ ਕਿ ਮਾਯੂਸੀ ਗੁਨਾਹ ਹੈ, ਨਹੀਂ ਮਾਯੂਸੀ
ਔਰ ਮੁਸਲਮਾਨ ਹੋਣਾ ਦੋਨੋਂ ਇੱਕ ਜਗ੍ਹਾ ਨਹੀਂ। ਇਸ ਕੌਮ ਨੂੰ ਮਾਯੂਸੀ ਹੋਣਾ ਚਾਹੀਦਾ ਜਿੱਥੇ ਜਿੱਥੇ ਕਹਿੰਦੇ ਨੇ ਗਮ ਆਏ, ਉਸ ਤੋਂ ਬਾਅਦ ਰੱਬੁਲ ਇੱਜ਼ਤ ਨੇ ਖੁਸ਼ੀ ਵੀ ਰੱਖੀ ਹੁੰਦੀ। ਔਰ ਇੱਕ ਕਹਿ ਲਓ ਕਿ ਇੱਕ ਮੈਨੂੰ ਤਾਂ ਮਹਿਸੂਸ ਹੋ ਰਿਹਾ ਚੋਈ ਸਾਹਿਬ ਦੀ ਗੱਲਾਂ ਤੋਂ ਵੀ ਔਰ ਜਿਹੜੇ ਹਾਲਾਤ ਚੱਲ ਰਹੇ ਨੇ, ਇੱਕ ਰੋਸ਼ਨੀ ਦੀ ਕਿਰਨ ਆ ਰਹੀ ਹੈ ਇਨਸ਼ਾਅੱਲਾ। ਔਰ ਅੱਲਾਹ ਤਾਲਾ ਸਾਡੇ ਮੁਲਕ 'ਤੇ ਬਹੁਤ ਕਰਮ ਵੀ ਕਰਨਗੇ, ਇੰਨੀ ਅਜ਼ਮਾਇਸ਼ਾਂ ਯਾਰ। ਬਾਬਰ ਸਾਹਿਬ ਔਰ ਜ਼ਿੰਦਗੀ ਸਾਹਿਬਾ, ਇਹ ਵੀ ਯਾਦ ਰੱਖੋ ਜੀ ਕਿ ਦੁਆ ਵੀ ਕਰੋ ਔਰ ਦਵਾਈ ਵੀ ਦਿਓ ਮਰੀਜ਼। ਬੇਸ਼ੱਕ ਇਹ ਨਹੀਂ ਹੈ ਉਹ ਮਤਲਬ ਸਿਰਫ ਦੁਆਵਾਂ ਨਾ, ਕਬ ਕੋਈ ਬਲਾ ਸਿਰਫ ਦੁਆਵਾਂ ਸੇ ਟਲੀ ਹੈ। ਸਹੀ, ਤੁਸੀਂ ਬਿਲਕੁਲ, ਤੁਸੀਂ ਸਾਡੇ ਪ੍ਰੋਗਰਾਮ 'ਚ ਆਏ ਹੋ, ਬਹੁਤ ਬਹੁਤ ਸ਼ੁਕਰੀਆ, ਆਪਣਾ ਕੀਮਤੀ ਵੇਲਾ ਨਿਕਾਲਿਆ। ਮਾਸ਼ਾਅੱਲਾ, ਤੁਸੀਂ ਵੀ ਇੱਕ ਚੈਨਲ ਨਿੱਜੀ ਚੈਨਲ 'ਤੇ ਆਪਣੇ ਫਰਾਇਜ਼ ਅੰਜਾਮ ਦੇ ਰਹੇ ਹੋ ਔਰ ਬਹੁਤ ਸੋਹਣੇ ਤਰੀਕੇ ਨਾਲ ਦੇ ਰਹੇ ਹੋ। ਅੱਲਾਹ ਤਾਲਾ ਤੁਹਾਨੂੰ ਹਿੰਮਤ ਦੇਵੇ ਜੀ, ਮੈਨੂੰ ਤਾਂ ਸਿਆਸਤ ਵੱਲੋਂ ਬਹੁਤ ਸਾਰੀ ਅੱਜ ਨੌਲੇਜ ਹੋਈ ਹੈ। ਹਾਂ, ਤੁਹਾਨੂੰ ਹਿੰਮਤ ਦੇਵੇ ਤੁਸੀਂ, ਮਤਲਬ ਯਾਨੀ ਤੁਹਾਡੀ ਮਿਹਰਬਾਨੀ ਕਿ ਤੁਸੀਂ ਮੈਨੂੰ। ਨਹੀਂ ਨਹੀਂ, ਮਿਹਰਬਾਨੀ ਕਰਦੀ, ਅਸੀਂ ਕੋਈ ਆਸਾਨ ਨਹੀਂ ਕੀਤਾ ਸਰ, ਤੁਸੀਂ ਡਿਜ਼ਰਵ ਕਰਦੇ ਹੋ ਔਰ ਅੱਲਾਹ ਤਾਲਾ ਤੁਹਾਨੂੰ ਮਹਿਫੂਜ਼ ਰੱਖੇ, ਆਪਣੀ ਮਾਨ 'ਚ ਰੱਖੇ। ਸੱਚ ਬੋਲਦੇ ਹੋ, ਸੱਚ ਦੀ ਬੜੀ ਕਦਰ ਹੈ। ਅੱਲਾਹ ਤਾਲਾ ਆਪਣੇ ਸੱਚੇ ਬੰਦੇ ਨਾਲ ਬੜਾ ਪਿਆਰ ਕਰਦਾ ਹੈ। ਤੁਹਾਨੂੰ ਅੱਲਾਹ ਤਾਲਾ ਇੱਜ਼ਤ ਦੇਵੇ, ਆਪਣੇ ਬੱਚਿਆਂ ਦੇ ਕਬੂਲ ਕਰੇ। ਬੇਸ਼ੱਕ, ਤੁਹਾਨੂੰ ਆਪਣੇ ਬੱਚਿਆਂ ਤੇ ਸਲਾਮਤ ਰੱਖੇ। ਸਾਡੀ ਤਰਫੋਂ ਇੱਕ ਆਜ਼ਾਨਾ ਜਿਹਾ ਫੁੱਲਾਂ ਦਾ ਤੋਹਫਾ ਆਖ ਲਓ ਜੀ। ਲੈ ਕੱਟਣਾ ਨਹੀਂ, ਮੈਂ ਹੱਥ ਲਵਾਇਆ। ਇਹ ਰੱਖੋ ਜੀ, ਇਹ ਤੁਹਾਡੇ ਨਾਲ ਜਾਏਗਾ। ਮੇਰੀ ਦੁਆ ਹੈ ਕਿ ਤੁਸੀਂ ਇਸੀ ਤਰ੍ਹਾਂ ਮਹਿਕਦੇ ਰਹੋ ਔਰ ਤੁਹਾਡਾ ਕਲਮ ਸੱਚਾਈ ਲਈ ਲਿਖਦਾ ਰਹੇ। ਥੈਂਕ ਯੂ ਵੈਰੀ ਮਚ, ਥੈਂਕ ਯੂ ਵੈਰੀ ਮਚ। ਲਓ ਨਾਜ਼ਰੀਨ, ਅੱਜ ਸਾਡਾ ਇਹ ਪ੍ਰੋਗਰਾਮ ਆਪਣੇ ਅਖਤਾਮ ਨੂੰ ਪਹੁੰਚਦਾ ਹੈ। ਕੱਲ ਬਫਜ਼ਲੇ ਜ਼ਿੰਦਗੀ ਇੱਕ ਨਵੇਂ ਪ੍ਰੋਗਰਾਮ, ਇੱਕ ਨਵੇਂ ਮਹਿਮਾਨ, ਇੱਕ ਨਵੇਂ ਰੰਗ ਔਰ ਇੱਕ ਨਵੀਂ ਉਮੰਗ ਔਰ ਬਹੁਤ ਹੀ ਸੋਹਣੇ ਨਵੇਂ ਮਹਿਮਾਨ ਦੇ ਨਾਲ ਤੁਹਾਡੀ ਖਿਦਮਤ ਦੇ ਵਿੱਚ ਦੁਬਾਰਾ ਹਾਜ਼ਰ ਹੋਵਾਂਗੇ। ਵੇਖਦੇ ਰਹੋ ਮਾਰਨਿੰਗ ਵਿਦ ਬਾਬਰ ਅਲੀ। ਰੱਬ ਰੱਖਾ, ਖੁਦਾ ਹਾਫਿਜ਼।